जस टीवी देख रहे हो तुसी, मैं केपी सिंह टू द पॉइंट टू तुहाडा सब दा स्वागत करता। किसान अंदोलन लटकाया क्यों जा रहा, लम्मा क्यों खिंचदा पिया, सारे सवालों के विचाले किसान जथेबंदियों ने वार बार किया कि इस विच कोई शरारत की जा सकती है, कोई साजिश रच सकता है, पर किसान जथेबंदियों के विचाले ये शरारत आपने आप खड़िया हो जाएगियाँ। एक किसान जथेबंदियों ने पता नहीं किन्ना सोचा सीगा, इस बारे सानू नहीं पता गा, इस करके ही डिबेट शुरू कर रहे हैं। एन आई ए दे नोटिस आते हैं, उसते सवाल खड़े होंगे है कि केंद्रीय एजेंसियों के जरिए किसान जथेबंदियों दबाव पाया जा रहा है। गुरनाम सिंह चडूनी हरी पोलीटिकल पार्टियां के नुमाइंदों मुलाकात करते हैं, इस से सवाल खड़े होंगे, उस तो बाद सफाइया दित्तियां जांदियां है। एन आई ए नोटिस है जिहड़े जथेबंदियों के आगुआं आए हैं उन्होंने सवाल खड़े किए हैं। इस सब के विचारे शिव कुमार कक्का जी, इन्ह के बारे एक खबर छपती है इन्हों के हवाले के नाल, उस तो बाद सवाल उठते हैं, बहुत सारे सवाल है तो असं एको सवाल पूछांगे, किहड़े घेरे च फस रहे ने किसान। पहला सुन लीए पूरा मामला है कि है, किसान जथेबंदियों के नुमाइंदे की कह रहे हैं तो सियासतदान की कह रहे हैं। रात को मुझे फ़ोन किया था, इनका नाम है राजेश खोकर, ये सिंधु बॉर्डर पर भास्कर के पत्रकार हैं, इनको मैंने डांट भी लगाई और इन्होंने मुझसे पूछा था पत्रकार ने कि हमारे पास जानकारी है कि गुरनाम सिंह चंडू जी ने 10 करोड़ रुपये लिए हैं। मैंने कहा मुझे पता नहीं है, इस प्रकार की चर्चाएं मैं नहीं करता हूं। 50 वर्ष हो गए हैं किसानों के बीच में काम करती हुए, एक भी बयान मेरा आज तक विवाद में नहीं रहा है। ये पत्रकार के द्वारा इस प्रकार का जो काम किया गया है, इनके मालिक और संपादक को मैं पत्र लिख रहा हूं, और हुआ तो मैं इन पर मानहानि का भी दावा करूंगा। शिव कुमार कक्का मध्य प्रदेश का प्रधान है और RSS का एजेंट है जी। RSS के एजेंट ने किसान संगठन बना के हमारे बीच में रहना है और इसको तोड़ने के लिए वो प्रयास कर रहा है। उसके अगर देखो इस संगठन में 100 आदमी नहीं मिलेंगे जी, 100 आदमी भी इस संगठन में उसके नहीं मिलेंगे। और RSS की ये चाल है, वो RSS का दलाल है और उसने जानबूझ के ऐसे बयान दिए हैं, और मैं उस अखबार को भी नोटिस दूंगा और उस कक्का को भी नोटिस दूंगा। कभी सानू नक्सलाइड, कदी सानू खालिस्तानी, कदी सानू पाकिस्तानी, कदी सानू चाइना, केड़े लफ्ज ने जिदे नाल नहीं जोड़िया, पर असी को गल की कि असी हाँ किसान, तो इतने नरोल किसान ने, जदों सानू मीटिंगां दे सादे ने उदों तो असी किसान है तो गल करदे आ, साडे नाल सानू कहिंदे संशोधन करा लो, साडे को खाली डब्बा रहिण दिओ, मठियाई सारी तुसी कढ लो, उदों तो असी किसान है। तो जदों सानू भंडी प्रचार नू भंडना है उस टाइम पर सानू तरह तरह के हूँ सिख पर लाता, सो जो मर्जी लाई जान, साडा एजिटेशन जेड़ा है वो शांतमई है। देखिए अब ये जो काली करतूते हैं, ये जो लोग करने में लगे हैं, कुल मिलाकर के उनको किसी प्रकार की कामयाबी नहीं मिलने वाली है, ऐसा मैं विश्वास से कह सकता हूं। हमारी सरकार पूरी 5 साल का अपना टर्म पूरा करेगी और ये जो उच्छेद खंडे, ये अंदर अंदर पहले भी कुछ न कुछ करते रहे हैं लेकिन कभी आज तक कामयाब ना हुए हैं ना आगे होंगे। जैसा मैंने कहा, ये सारा का सारा विवाद पूरी तरह से खत्म है। अब गुरनाम सिंह चडूनी जी हमेशा की तरह हमारे एक रेगुलर मेंबर की तरह, 7 मेंबरी कमेटी के वो सदस्य हैं, नेगोशिएशन कमेटी में कल को जो नेगोशिएशन जाएगी उसमें, उस सब में जिस तरह से गुरनाम सिंह जी हमारे साथ रहे हैं, बदस्तूर उसी तरह से आगे काम करते रहे। संयुक्त किसान मोर्चा और साडा ये आंदोलन शुरू तो तुसी सारे ने देखा है कि नॉन पोलिटिकल है, बिल्कुल किसी पोलिटिकल बंदे नु असी स्टेज दे नेड़े आउण नहीं दिता। इसे गल करके ही जेड़ा कल साडा मतलब थोड़ा बहुत आया सी कि डिफरेंसेस वो निकल चुके हैं, उन्होंने उस गल नु तुहानू तुहाडे सामने जिहड़ी गल दस दित्ती गई है तो उन्होंने स्वीकार लिया कि सा मेरा परसनल सीगा और संयुक्त किसान मोर्चे का कोई मतलब नहीं गा, और ना ही असी कोई पोलिटिकल लोगों तो बहुत वड्डी उम्मीद रखते हैं कि साडा पता नहीं की कर देंगे, ये सारा बगाड़ा ही इन्हां दा ढांचा। वड्डा सवाल एक पूछा जाएगा इस डिबेट के, वड्डा सवाल असं यह पूछा किसान अंदोलन में बैकफुट से आई सियासत ने किहड़ा चक्कर पूरा रचा, इस सवाल से बहस करांगे। पैनल साडा मौजूद है, उन्होंने तारुफ करा रहा, मालवीन सिंह माली पोलीटिकल कमेंटेटर ने, दर्शन सिंह नैनेवाल भारतीय जनता पार्टी के बुला रहे हैं, प्रितपाल सिंह बलियावाल कांग्रेस से बुला रहे हैं, राजीव गुजारा स्वराज इंडिया के हरियाणा के इंचार्ज है, तो जय किसान अंदोलन जुड़े हुए हैं। राजीव गुजारा तुहाडा भी स्वागत है, सारे मन स्वागत करता। पहला सवाल राजीव गुजारा तुहानू करना चाहूँगा, राजीव गुजारा जड़ा गुरनाम सिंह चडूनी वाला सारा एपीसोड है,
ਪੋਲੀਟੀਕਲ ਪਾਰਟੀਆਂ ਨੁਮਾਇੰਦਿਆਂ ਨਾਲ ਮੁਲਾਕਾਤ ਅਤੇ ਉਸ ਸਭ ਦੇ ਵਿਚਾਲੇ ਐਂਟਰੀ ਹੁੰਦੀ ਹੈ ਸ਼ਿਵ ਕੁਮਾਰ ਕੱਕਾ ਜੀ ਦੀ। ਅਰਜੀਵ ਗੁਦਾਰਾ, ਇਸ ਨੂੰ ਹਰਿਆਣਾ ਦੀ ਸਿਆਸਤ ਦਾ ਫੋਕਸ ਮੰਨ ਕੇ ਅਸੀਂ ਗੱਲਬਾਤ ਕਰੀਏ ਜਾਂ ਕਿਸਾਨ ਅੰਦੋਲਨ ਵਿੱਚ ਇੱਕ ਜਿਹੜਾ ਬੁਲਬੁਲਾ ਸੀ ਜਿਹੜਾ ਰੁਕਿਆ ਹੋਇਆ ਸੀਗਾ ਉਹ ਫੁੱਟ ਪਿਆ? ਅਰਜੀਵ ਗੁਦਾਰਾ, ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਦਾ। ਅਸਲ 'ਚ ਪਹਿਲਾਂ ਵੀ ਗੱਲਾਂ ਤਾਂ ਸਾਫ ਨੇ ਕਿ ਬਹੁਤ ਸਾਰੇ ਪੋਲੀਟੀਕਲ ਇਸ਼ੂਜ਼ 'ਤੇ ਬਹੁਤ ਸਾਰੇ ਡਿਫਰੈਂਟ ਤਰ੍ਹਾਂ ਦੀ ਅਪਰੋਚ, ਡਿਫਰੈਂਟ ਤਰ੍ਹਾਂ ਦੀ ਸਮਝ ਅਤੇ ਡਿਫਰੈਂਟ ਆਈਡੀਓਲੋਜੀ ਵੀ ਸੰਗਠਨ ਦੇ ਕਿਸਾਨ ਅੰਦੋਲਨ ਦੇ ਵਿੱਚ ਹੈਗੀਆਂ ਅਤੇ ਸਾਰੇ ਇੱਕੋ ਮੰਚ 'ਤੇ ਇਕੱਠੇ ਆਏ ਨੇ ਅਤੇ ਇਕੱਠੇ ਹੀ ਹੈਗੇ। ਤੁਸੀਂ ਵੇਖੋ ਕੱਲ੍ਹ ਮੀਟਿੰਗ ਜਿਹਦੀ ਗੱਲ ਕਰ ਹੋ ਰਹੀ ਹੈ, ਗੁਰੂ ਨਾਨਕ ਸਿੰਘ ਜੀ ਨੇ ਜਿਹੜੀ ਮੀਟਿੰਗ ਜਿਹਦੇ ਵਿੱਚ ਸ਼ਾਮਿਲ ਹੋਏ, ਉਹ ਸ਼ਾਮਿਲ ਹੋਏ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਈ। ਪ੍ਰੈਸ ਕਾਨਫਰੰਸ ਦੇ ਵਿੱਚ ਇਹਦੇ ਬਾਰੇ ਦੱਸਿਆ ਗਿਆ, ਫਿਰ ਸਵਾਲ ਵੀ ਪੁੱਛੇ ਗਏ। ਪ੍ਰੈਸ ਕਾਨਫਰੰਸ ਦੇ ਵਿੱਚ ਲੀਡਰਸ਼ਿਪ ਨੇ ਬਹੁਤ ਹੀ ਮੈਚਿਓਰਿਟੀ ਨਾਲ ਇਹ ਕਿਹਾ ਜਿਹੜੀ ਠੀਕ ਗੱਲ ਸੀ ਕਿ ਅਸੀਂ ਸਾਡੇ ਸਾਹਮਣੇ ਮਾਮਲਾ ਆਇਆ, ਅਸੀਂ ਇਹਦੇ ਬਾਰੇ ਵਿਚਾਰ ਕਰਾਂਗੇ। ਪੁੱਛਿਆ ਗਿਆ ਤੁਸੀਂ ਕਮੇਟੀ ਬਣਾ ਦਿੱਤੀ ਹੈ, ਉਹਨਾਂ ਨੇ ਕਿਹਾ ਕਮੇਟੀ ਬਣਾ ਕੇ ਅਸੀਂ ਸਾਰੀ ਗੱਲਾਂ 'ਤੇ ਵਿਚਾਰ ਕਰਾਂਗੇ, ਸਾਰੇ ਫੈਕਟਸ ਦੇਖਾਂਗੇ, ਫਿਰ ਕੋਈ ਅਗਲੀ ਗੱਲ ਕਰਾਂਗੇ। ਇਸ ਤੋਂ ਇਲਾਵਾ ਪ੍ਰੈਸ ਕਾਨਫਰੰਸ 'ਚ ਕੁਛ ਨਹੀਂ ਕਿਹਾ ਗਿਆ। ਅੱਜ ਸਵੇਰੇ ਅਖਬਾਰ 'ਚ ਖਬਰ ਛਪੀ, ਭਾਸਕਰ ਦੇ ਵਿੱਚ ਜਿਹੜਾ ਸ਼ਿਵਰਾਮ ਜੀ ਕੱਕਾ ਨੇ, ਕੱਕਾ ਜੀ ਨੇ ਉਹਨਾਂ ਦੇ ਹਵਾਲੇ ਤੋਂ ਖਬਰ ਛਪੀ। ਉਹਦੇ ਬਾਅਦ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਮੈਨੂੰ ਪੱਤਰਕਾਰ ਨੇ ਪੁੱਛਿਆ ਸੀ, ਮੈਂ ਉਹਨੂੰ ਨਾ ਕੀਤੀ ਅਤੇ ਮੈਂ ਇਹਦਾ ਖੰਡਨ ਕਰਦਾ। ਹੁਣ ਇੱਥੋਂ ਲੱਗਦਾ ਕੀ ਹੈ ਕਿ ਇੱਕ ਤਰ੍ਹਾਂ ਦਾ ਮੀਡੀਆ ਹੈ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਡਿਫਰੈਂਟ ਅਪਰੋਚਿਸ ਨੇ, ਡਿਫਰੈਂਟ ਵਿਊ ਹੈ, ਉਹਨੂੰ ਉਠਾ ਕੇ ਉਹਨੂੰ ਹਵਾ ਦੇ ਕੇ ਕਿਸਾਨ ਅੰਦੋਲਨ ਦੇ ਵਿੱਚ ਫੁੱਟ ਪਾਉਣ ਦੀ ਕਈ ਤਰ੍ਹਾਂ ਦੀ ਕੋਸ਼ਿਸ਼ਾਂ ਜਿਹੜੀ ਹੋ ਰਹੀਆਂ ਸੀ ਉਹਦੇ ਵਿੱਚ ਹੀ ਅੱਗੇ ਵਧਾ ਰਹੇ ਉਹਨੂੰ। ਇਸ ਤਰ੍ਹਾਂ ਮੈਂ ਇਹਨੂੰ ਵੇਖਦਾ ਅਤੇ ਜਦੋਂ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ ਕਈ ਵਾਰ ਬਿਆਨ ਉੱਚੇ ਨੀਵੇਂ ਹੁੰਦੇ ਨੇ, ਪਰੰਤੂ ਤੁਸੀਂ ਗੱਲ ਵੇਖੋਗੇ ਕਿ ਕਿਸਾਨ ਯੂਨੀਅਨ ਨੇ, ਕਿਸਾਨ ਲੀਡਰਸ਼ਿਪ ਜਿਹੜੀ ਹੈ, ਸੰਯੁਕਤ ਕਿਸਾਨ ਮੋਰਚਾ ਜਾਂ ਪੰਜਾਬ ਦੀ 32 ਯੂਨੀਅਨ, ਉਹਨਾਂ ਨੇ ਜੋ ਵੀ ਵਿਚਾਰ ਕੀਤਾ, ਕਿਸੇ ਨੇ ਬਾਹਰ ਆ ਕੇ ਕੋਈ ਗੱਲ ਕੀਤੀ ਨਹੀਂ, ਉੱਚਾ ਨੀਵੇਂ ਬੋਲ ਹੋ ਜਾਂਦੇ ਆ। ਪਰ ਸਾਰੇ ਇਹਨਾਂ ਉੱਚੇ ਨੀਵੇਂ ਬੋਲਾਂ ਦੇ ਵਿੱਚ ਜਦੋਂ ਆਰਐਸਐਸ ਦਾ ਦਲਾਲ ਕਿਹਾ ਜਾਵੇ ਸ਼ਿਵ ਕੁਮਾਰ ਕੱਕਾ ਜੀ ਨੂੰ, ਉਦੋਂ ਤੁਹਾਡਾ ਸਟੈਂਡ ਕੀ ਹੈ? ਅਰਜੀਵ ਗੁਦਾਰਾ, ਕਿਸਾਨ ਜਥੇਬੰਦੀਆਂ ਦਾ ਸਟੈਂਡ ਕੀ ਹੈ? ਜਿਹੜੀ ਆਈਡੀਓਲੋਜੀ ਹੈ, ਜਿਹੜਾ ਉਹਨਾਂ ਦੇ ਵਿਚਾਰ ਨੇ, ਕੋਈ ਦੋ ਦਿਨਾਂ 'ਚ ਬਦਲ ਨਹੀਂ ਜਾਂਦੇ, ਉਹ ਇਹਨੇ ਤੇ ਸਾਰੇ ਇਕੱਠੇ ਸੋਚ ਕੇ ਇਕੱਠੇ ਹੋ ਗਏ ਨੇ। ਬਿਲਕੁਲ ਲੰਬੇ ਸਮੇਂ ਤੋਂ ਇੱਕ ਦੂਜੇ ਦੇ ਨਾਲ ਕੰਮ ਕਰਨ ਵਾਲੇ ਲੋਕ ਵੀ ਨੇ ਅਤੇ ਸ਼ਿਵਰਾਮ ਕੱਕਾ ਜੀ ਵੀ ਜਿਹੜੇ ਨੇ ਉਹ ਇਸ ਸੰਯੁਕਤ ਮੋਰਚੇ ਦੇ ਵਿੱਚ, ਮੈਨੂੰ ਲੱਗਦਾ ਅਕਤੂਬਰ ਜਾਂ ਨਵੰਬਰ ਦੇ ਸ਼ੁਰੂ ਦੇ ਵਿੱਚ, ਅਕਤੂਬਰ ਦੇ ਆਖਿਰ ਦੇ ਵਿੱਚ ਸ਼ਾਮਿਲ ਹੋਏ, ਉਸ ਤੋਂ ਬਾਅਦ ਲਗਾਤਾਰ ਇਕੱਠੇ ਨੇ। ਅਤੇ ਮੈਂ ਤਾਂ ਇਹੀ ਕਹੂੰਗਾ ਕੋਈ ਕਿਸੇ ਨੂੰ ਵੀ ਕਿਸਾਨ ਲੀਡਰ ਨੂੰ ਇੱਕ ਦੂਜੇ ਬਾਰੇ ਇਸ ਤਰ੍ਹਾਂ ਦੀ ਟਿੱਪਣੀ ਨਹੀਂ ਕਰਨੀ ਚਾਹੀਦੀ, ਵਿੱਚ ਬਹਿ ਕੇ ਗੱਲਾਂ ਨੂੰ ਨਜਿੱਠਣਾ ਚਾਹੀਦਾ। ਸਰ ਗੁਦਾਰਾ ਜੀ ਕੱਕਾ ਜੀ ਨੂੰ ਤੁਸੀਂ ਕਲੀਨ ਚਿੱਟ ਦੇ ਰਹੇ ਹੋ ਜਿਹੜਾ ਚੜੂਨੀ ਸਾਹਿਬ ਨੇ ਇਲਜ਼ਾਮ ਲਾਇਆ? ਸਰ ਨਾ, ਮੈਨੂੰ ਲੱਗਦਾ ਕਿ ਚੜੂਨੀ ਸਾਹਿਬ ਨੇ ਕੋਈ ਇਲਜ਼ਾਮ ਲਗਾਇਆ ਤੇ ਨਾ ਹੀ ਮੈਂ ਕੋਈ ਕਲੀਨ ਚਿੱਟ ਦੇਣ ਵਾਲਾ ਹੁੰਦਾ। ਜਿਹੜਾ ਉਹਨਾਂ ਨੇ ਕਿਹਾ ਆਰਐਸਐਸ ਦੇ ਦਲਾਲ ਨੇ, ਇਹ ਤਾਂ ਉਹ ਵੀ ਮੈਂ ਪਹਿਲਾਂ ਵੀ ਸੁਣਿਆ ਕਿ ਇਹ ਤਾਂ ਕੋਈ ਡਿਵੈਨਾਈ ਨਹੀਂ ਕਰਦੇ ਕਿ ਆਰਐਸਐਸ ਦੇ ਸੰਗਠਨ ਦੇ ਨਾਲ ਉਹ ਹੁੰਦੇ ਸੀ। ਫੈਕਟ ਰਿਮੇਨਸ ਕਿ 2018 ਦੇ ਵਿੱਚ ਜਦੋਂ ਇੱਕ ਪਾਸੇ AI KCC ਕੋਆਰਡੀਨੇਸ਼ਨ ਬਣਿਆ, ਦੂਜੇ ਪਾਸੇ ਇੱਕ ਹੋਰ ਕੋਆਰਡੀਨੇਸ਼ਨ 2018 ਚ ਬਣਿਆ ਸੀ ਜਿਹਦੇ ਵਿੱਚ ਕੱਕਾ ਜੀ ਤੇ ਗੁਰਨਾਮ ਸਿੰਘ ਜੀ ਇਕੱਠੇ ਸੀ। ਮੈਨੂੰ ਲੱਗਦਾ ਇਹ ਬਿਆਨ ਛਪਣ ਤੋਂ ਬਾਅਦ ਤੇ ਕੱਕਾ ਜੀ ਦੇ ਬਿਆਨ ਆਉਣ ਤੋਂ ਬਾਅਦ ਜਿਹੜੇ ਇੱਕ ਗੁੱਸਾ ਹੁੰਦਾ ਇਸ ਤਰ੍ਹਾਂ ਦੀ ਖਬਰ ਤੋਂ ਬਾਅਦ, ਇਸ ਤਰ੍ਹਾਂ ਦੀ ਗੱਲਾਂ ਦੱਸਣ ਤੋਂ ਬਾਅਦ, ਉਹਦੇ ਬਾਰੇ ਰਿਐਕਟ ਉਹ ਕਰ ਰਹੇ ਹੋਣੇ। ਅਦਰਵਾਈਜ਼ ਇਹ ਇਕੱਠੇ ਕੰਮ ਕਰਦੇ ਰਹੇ ਨੇ, ਹੁਣ ਤੱਕ ਵੀ ਇਕੱਠੇ ਸੀ, ਹੁਣ ਵੀ ਇਕੱਠੇ ਨੇ। ਠੀਕ ਠੀਕ ਗੱਲ ਹੋਏਗੀ ਤੇ ਗਲਤਫਹਿਮੀਆਂ ਨੇ ਦੂਰ ਹੋ ਜਾਣਗੀਆਂ ਮੈਨੂੰ ਲੱਗਦਾ। ਠੀਕ ਹੈ, ਦੱਸਦੇ ਨੈਨੇਵਾਲ ਜੀ। ਸਰ ਤੁਸੀਂ ਲਗਾਤਾਰ ਇਹ ਸਵਾਲ ਚੁੱਕਦੇ ਪਏ ਸੀਗੇ ਵਿੱਚ ਕਾਮਰੇਡ ਬੜੇ ਹੋਏ ਆ, ਮਾਓਵਾਦੀ ਆ, ਪਤਾ ਨਹੀਂ ਕੀ ਕੁਛ, ਤੁਸੀਂ ਚਾਈਨਾ ਪਾਕਿਸਤਾਨ ਸਪੋਂਸਰ ਤੱਕ ਕਹਿ ਦਿੱਤਾ ਸੀਗਾ, ਤੁਸੀਂ ਇਹਦੇ 'ਚ ਇਹ ਵੀ ਕਹੇ ਸੀ ਪੋਲੀਟੀਕਲ ਬੈਕਅਪ ਵੀ ਆ ਇਹਦੇ ਪਿੱਛੇ। ਦਰਸ਼ਨ ਨੈਣੇਵਾਲ ਜੀ, ਹੁਣ ਕੀ ਕਹਿਣਾ ਚਾਹੁੰਦੇ ਹੋ ਸਰ ਜਿਹੜਾ ਸਾਰਾ ਘਟਨਾਕ੍ਰਮ ਹੋਇਆ? ਦਰਸ਼ਨ ਨੈਣੇਵਾਲ ਜੀ, ਦੇਖੋ ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਹੁਣ ਹੌਲੀ ਹੌਲੀ ਨਿਕਲ ਕੇ ਆ ਰਹੀ ਹੈ, ਕਿਉਂਕਿ ਜਦੋਂ ਦੂਜੀਆਂ ਸਿਆਸੀ ਪਾਰਟੀਆਂ ਵਿੱਚ ਇਹਦੇ ਦਖਲਅੰਦਾਜ਼ੀ ਕਰਨਗੇ, ਕਿਸਾਨਾਂ ਦਾ ਅੰਦੋਲਨ ਨਾ ਹੋ ਕੇ ਇਹ ਸਾਰੀ ਸਿਆਸੀ ਪਾਰਟੀਆਂ ਇਹਦੇ ਉੱਤੇ ਰਾਜਨੀਤੀ ਕਰਨਗੀਆਂ ਕਿਸਾਨਾਂ ਦੇ ਨਾਂ ਤੇ। ਕਿਸਾਨਾਂ ਦੇ ਹਮਦਰਦ ਨਹੀਂ ਹੈ ਸਾਰੇ ਇਹ ਚੀਜ਼ ਨੂੰ ਬੜਾ ਕੇ ਇਹ ਚੀਜ਼ ਦਾ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ, ਨਾ ਕਿ ਕਿਸਾਨਾਂ ਦੇ ਹਿੱਤੈਸ਼ੀ ਹੈ। ਕਿਸਾਨਾਂ ਦੇ ਹਿੱਤੈਸ਼ੀ ਹੁੰਦੇ ਤਾਂ ਕਿਸਾਨਾਂ ਨੂੰ ਗੱਲ ਕਰਨ ਦਿੰਦੇ। ਦਰਸ਼ਨ ਨੈਣੇਵਾਲ ਜੀ, ਕੱਲਾ ਮਿਸਟਰ ਚੜੂਨੀ ਦਾ ਮੁਲਾਕਾਤ ਕਰਨਾ ਤੁਹਾਨੂੰ ਲੱਗਦਾ ਕਿ ਪੋਲੀਟੀਕਲ ਬੈਕਅਪ ਹੈ? ਕਿਸਾਨਾਂ ਅੰਦੋਲਨ ਨਹੀਂ ਗਾ ਇਹ? ਅੰਦੋਲਨ ਕਿਸਾਨਾਂ ਦਾ, ਪਰ ਰਾਜਨੀਤਿਕ ਪਾਰਟੀਆਂ ਇਹਦੇ ਚੋਂ ਰੋਟੀਆਂ ਸੇਕ ਰਹੀਆਂ। ਤੇ ਤੁਸੀਂ ਸਰ ਕਹਿੰਦੇ ਹੋ ਕਿ ਅਸੀਂ ਖੇਤੀ ਕਾਨੂੰਨ ਬਣਾ ਕੇ ਉਦੋਂ ਬਾਅਦ ਬਿਹਾਰ ਜਿੱਤਿਆ, ਤੁਸੀਂ ਸਰ ਰਾਜਨੀਤਿਕ ਰੋਟੀਆਂ ਨਹੀਂ ਸੇਕੀਆਂ ਫਿਰ? ਇਲੈਕਸ਼ਨ ਲੜਨਾ ਕੋਈ ਰਾਜਨੀਤੀ ਨਹੀਂ, ਪਰ ਮਾਹੌਲ ਖਰਾਬ ਕਰਨਾ ਰਾਜਨੀਤੀ ਮਾੜੀ ਹੈ। ਇਹਨਾਂ ਨੂੰ ਰਾਜਨੀਤੀ
ਜਿਹੜੇ ਕਿਸਾਨਾਂ ਦੀਆਂ ਮੰਗਾਂ ਹੈ, ਕਿਸਾਨਾਂ ਦੀਆਂ ਮੰਗਾਂ ਤੇ ਗੱਲ ਹੋਣੀ ਚਾਹੀਦੀ ਹੈ, ਹੋ ਵੀ ਰਹੀ ਹੈ, ਕੱਲ ਨੂੰ ਫੇਰ ਹੋ ਰਹੀ ਹੈ। ਸਰ ਕਿਹੜੀ ਪਾਰਟੀ ਰਾਜਨੀਤੀ ਰੋਟੀਆਂ ਸੇਕਦੀ ਪਈ ਹੈ? ਕਾਂਗਰਸ ਹੈ ਜੀ ਮੇਨ। ਅੱਛਾ, ਕਿਸਾਨ ਤਾਂ ਨਹੀਂ ਰਾਜਨੀਤੀ ਕਰਦੇ ਪਏ ਕਿ ਕਿਸਾਨ ਵੀ ਕਰਦੇ ਪਏ ਆ? ਨਹੀਂ ਨਹੀਂ, ਕਿਸਾਨ ਰਾਜਨੀਤੀ, ਕਿਸਾਨਾਂ ਦੇ ਵਿੱਚ ਉਸ ਇਹੋ ਜਿਹੇ ਰਾਜਨੀਤਿਕ ਲੋਕ ਵੜ ਗਏ ਜੋ ਇਸ ਮਸਲੇ ਨੂੰ ਹੱਲ ਨਹੀਂ ਹੋਣ ਦੇਣਾ ਚਾਹੁੰਦੇ। ਸਰ NIA ਦੇ ਨੋਟਿਸ ਭੇਜਣਾ ਰਾਜਨੀਤੀ ਹੈ? NIA ਇੱਕ ਵੱਖਰੀ ਏਜੰਸੀ ਹੈ, ਕੇਂਦਰੀ ਏਜੰਸੀ ਹੈ, ਕੋਈ ਇੱਕ ਦਿਨ ਤਾਂ ਬਣੀ ਨਹੀਂ ਹੈ, ਪਰ ਪਹਿਲਾਂ ਵੀ ਨੋਟਿਸ ਹੁੰਦੇ ਆਏ ਆ, ਉਹ ਨੋਟਿਸ ਦਾ ਜੋ ਵੀ ਉਹ ਤੇ ਕੋਈ ਇਲੀਗੇਸ਼ਨ ਲੱਗਿਆ ਤਾਂ ਜਵਾਬ ਦੇ ਦੇਣ। ਅੱਛਾ ਚਲੋ, ਇਹਦੀ ਟਾਈਮਿੰਗ ਤੇ ਸਵਾਲ ਨਾ ਚੁੱਕੀਏ। ਕਿਸਾਨ ਜਥੇਬੰਦੀਆਂ ਗਲਤ ਇਲਜ਼ਾਮ ਲਾ ਰਹੀਆਂ ਤੁਹਾਡੇ ਤੇ? ਨਹੀਂ ਜੀ, ਕਿਸਾਨ ਜਥੇਬੰਦੀਆਂ ਦੀ ਇਹ ਗੱਲ ਨਹੀਂ ਹੈ, ਗੱਲ ਜਿਹੜੇ ਬੰਦੇ ਨੇ ਕੋਈ ਗਲਤੀ ਕਰੀ ਹੈ ਜੀ, ਉਹਨੂੰ NIA ਨੋਟਿਸ ਮਿਲਿਆ ਤੇ ਉਹ ਜੇ ਸਹੀ ਆ ਤੇ ਜਾ ਕੇ ਜਵਾਬ ਦੇ ਦੇ। ਚਲੋ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਕਿਹੜੇ ਘੇਰੇ 'ਚ ਫਸ ਰਹੇ ਨੇ ਕਿਸਾਨ, ਅਸੀਂ ਸਵਾਲ ਬੜੇ ਸਿੱਧੇ ਸਿੱਧੇ ਪੁੱਛਾਂਗੇ, ਬ੍ਰੇਕ ਤੋਂ ਵਾਪਸ ਆ ਕੇ ਪੁੱਛਾਂਗੇ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕਿਸਾਨ ਅੰਦੋਲਨ 'ਚ ਬੈਕਫੁੱਟ 'ਤੇ ਆਈ ਸਿਆਸਤ ਨੇ ਕਿਹੜਾ ਚੱਕਰ ਪੂਰ ਰੱਖਿਆ? ਬਲੀਵਾਲ ਜੀ, ਕਾਂਗਰਸ 'ਤੇ ਲਗਾਤਾਰ ਇਲਜ਼ਾਮ ਲੱਗਦੇ ਪਏ ਆ, ਅਤੇ ਕਾਂਗਰਸ ਹੁਣ ਮੈਨੂੰ ਲੱਗਦਾ ਇਸ ਗੱਲ ਦੇ ਵਿੱਚ ਆਲੇ ਖੁਸ਼ ਵੀ ਹੁੰਦੀ ਪਈ ਹੋਊਗੀ ਕਿ ਸਾਡਾ ਨਾਮ ਹੈ ਜਿਹੜਾ ਇਸ ਅੰਦੋਲਨ ਦੇ ਪਿੱਛੇ ਆ ਰਿਹਾ। ਬਲੀਵਾਲ ਜੀ, ਪਹਿਲਾ ਟੇਕ ਤੁਹਾਡਾ। ਦੇਖੋ, ਗੱਲ ਇਹ ਆ ਆਪਣਾ KP ਜੀ, ਅੰਦੋਲਨ ਲੰਬਾ ਹੁੰਦਾ ਹੈ ਤੇ ਉਹਦੇ ਵਿੱਚ ਕੁਛ ਭੈੜ ਦੀ ਕੋਸ਼ਿਸ਼ ਵੀ ਹੁੰਦੀ ਹੈ, ਤੇ ਆਪਾਂ ਵੇਖ ਰਹੇ ਹਾਂ ਜਦੋਂ ਚਾਹੇ ਉਹ 5-ਮੈਂਬਰੀ ਕਮੇਟੀ ਦਾ ਇੱਕ ਪ੍ਰਸਤਾਵ ਆਇਆ ਸੀ, ਉਹਨੂੰ ਵੀ ਇਹੀ ਗੱਲ ਆਈ ਸੀ ਕਿ 40 ਜਣੇ ਇਕੱਠੇ ਹੋ ਕੇ ਬੈਠਣਗੇ, ਕੋਈ ਇੱਕ ਦੂਜੇ ਤੇ ਦੂਸ਼ਣਬਾਜ਼ੀ ਨਾ ਕਰ ਸਕੇ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਗੱਲਾਂ ਚੱਕਣ ਦਾ ਮੌਕਾ ਦਿੱਤਾ ਇਹਨਾਂ ਲੋਕਾਂ ਨੇ। ਬਟ ਮੈਂ ਫਿਰ ਕਹਿੰਦਾ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ ਤੇ ਉਹਨਾਂ ਦਾ ਇੰਟਰਨਲ ਮਾਮਲਾ ਹੈ, ਇਹਨਾਂ ਤੋਂ ਉੱਪਰ ਕਿਸਾਨੀ ਸੰਘਰਸ਼ ਹੈ। ਲੋਕੀ ਇਹ ਆਗੂਆਂ ਦੇ ਮਗਰ ਲੱਗ ਕੇ ਨਹੀਂ ਇੱਥੇ ਪਹੁੰਚੇ, ਲੋਕੀ ਆਪ ਮੁਹਾਰੇ ਉੱਥੇ ਪਹੁੰਚੇ ਨੇ, ਜਨ ਅੰਦੋਲਨ ਹੈ, ਇਹਨਾਂ ਨੂੰ ਤਾਂ ਸਿਰਫ ਇੱਕ ਅੱਗੇ ਲੱਗ ਕੇ ਲੋਕਾਂ। ਬਲੀਵਾਲ ਜੀ, ਤੁਸੀਂ ਇਸ ਸਵਾਲ ਦਾ ਜਵਾਬ ਦਿਓ, ਚੜੂਨੀ ਸਾਹਿਬ ਤੁਹਾਡੇ ਪਾਰਟੀ ਦੇ ਲੀਡਰਾਂ ਨੂੰ ਕਿਉਂ ਮਿਲਦੇ ਪਏ ਆ? ਦੇਖੋ, ਮੇਰੀ ਪਾਰਟੀ ਨੂੰ ਛੱਡ ਕੇ ਉਹ ਤਾਂ ਬਥੇਰੀ ਪਾਰਟੀ ਦੇ ਮੈਂਬਰਾਂ ਨੂੰ ਮਿਲੇ ਨੇ, ਕੱਲ ਉੱਥੇ ਕਾਫੀ ਲੋਕ ਸੀਗੇ ਜਿਹਦੇ 'ਚ ਉਹ ਗਏ ਨੇ। ਮੈਨੂੰ ਤਾਂ ਲੱਗਦਾ ਨੀ ਕਿ ਰਾਜਨੀਤਿਕ ਪਾਰਟੀਆਂ, ਜਦੋਂ ਇਹ 40 ਆਪਣੇ ਜਿੰਨੇ ਕਿਸਾਨ ਸੰਗਠਨ ਸੀ, ਉਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਮਿਲਦੇ ਰਹੇ ਨੇ ਸਾਰੇ ਜਾਣੇ, ਜਦੋਂ ਪੰਜਾਬ ਦੀ ਸਰਕਾਰ ਇਹਨਾਂ ਦੀ ਸਪੋਰਟ ਕਰਦੀ ਸੀ, ਅੱਜ ਕੋਈ ਨਾ ਕੋਈ ਨਾ ਇਹਨਾਂ 'ਚ ਰਾਜਨੀਤਿਕ ਭਾਵ ਆ ਗਏ ਨੇ ਉਹਦੇ ਵਿੱਚ ਕੁਝ। ਮੈਂ ਇੱਕ ਗੱਲ ਕਰਦਾ, ਤੁਸੀਂ NIA ਦੀ ਗੱਲ ਕੀਤੀ, ਮੈਂ NIA ਦੀ ਗੱਲ ਤੋਂ ਹੀ ਸ਼ੁਰੂ ਕਰੂੰਗਾ। ਹੁਣੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਸ ਚੀਜ਼ ਦਾ ਖੰਡਨ ਕੀਤਾ, ਉਹਨਾਂ ਨੇ ਕਿਹਾ ਸਰ ਆਪਾਂ ਪਹਿਲਾਂ ਚੜੂਨੀ ਸਾਹਿਬ ਤੇ ਰਹੀਏ, ਸਰ ਮੈਂ NIA ਤੇ ਆ ਜਾਊਂਗਾ ਸਰ, ਬਲੀਵਾਲ ਜੀ ਮੌਕਾ ਦਊਂਗਾ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਦਾ ਜ਼ਿਕਰ ਕਰ ਲਿਓ ਤੁਸੀਂ, ਕੋਈ ਗੱਲ ਨਹੀਂ, ਪਹਿਲਾਂ ਚੜੂਨੀ ਸਾਹਿਬ ਤੇ ਰਹੋ। ਚੜੂਨੀ ਸਾਹਿਬ ਮੈਂ ਦੱਸਦਾ, ਇੱਕ ਮਿੰਟ ਬਲੀਵਾਲ ਜੀ ਸਵਾਲ ਸੁਣ ਲਓ ਸਰ। ਚੜੂਨੀ ਸਾਹਿਬ ਤੇ ਇਲਜ਼ਾਮ ਇਹ ਲੱਗਦਾ ਕਿ ਉਹ ਹੁੱਡਾ ਸਾਹਿਬ ਉਹਨਾਂ ਨੂੰ ਬੈਕ ਕਰਦੇ ਪਏ ਆ, ਤੇ ਉਹ ਹੁੱਡਾ ਸਾਹਿਬ ਆ ਜਿਹੜੇ ਉਹ ਇਸ ਪੋਲਿਟਿਕਸ ਨੂੰ ਚਲਾ ਰਹੇ ਹੋ। ਕੀ ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਕਿ ਆਮ ਆਦਮੀ ਪਾਰਟੀ ਚਲਾ ਰਹੀ ਹੈ ਜਿੱਥੇ ਉਹਨਾਂ ਦਾ ਪਰਿਵਾਰ ਤੇ ਉਹ ਪਹਿਲਾਂ ਜੁੜੇ ਰਹੇ ਆ? ਮੇਰੀ ਬੇਨਤੀ ਹੈ, ਕੋਈ ਕਿਸੇ ਨੂੰ ਨਹੀਂ ਚਲਾ ਰਿਹਾ। ਜਿਹੜਾ ਇਹ ਅੰਦੋਲਨ ਹੈ, ਜਨ ਅੰਦੋਲਨ ਹੈ, ਕਿਸੇ ਇੱਕ ਬੰਦੇ ਦੇ ਸੱਜੇ ਹੋਣ ਦੇ ਨਾਲ ਜਾਂ ਕਿਸੇ ਦੇ ਇੱਕ ਸਟੇਟਮੈਂਟ ਹੋਣ ਦੇ ਨਾਲ ਜਾਂ 40 ਦੀ ਇਕੱਠਿਆਂ ਦੀ ਸਟੇਟਮੈਂਟ ਦੇਣ ਦੇ ਨਾਲ ਵੀ ਅਗਰ ਇਹ ਜਨ ਅੰਦੋਲਨ ਖਤਮ ਨਹੀਂ ਹੋਣਾ। KP ਜੀ, ਬੜੀ ਸਿੱਧੀ ਜੀ ਗੱਲ ਹੈ, ਲੋਕ ਇੱਕ ਧਾਰਨਾ ਬਣਾ ਕੇ ਇੱਥੋਂ ਤੁਰੇ ਹੋਏ ਨੇ ਕਿ ਅਸੀਂ ਜੰਗ ਜਿੱਤ ਕੇ ਆਉਣੀ ਹੈ। ਜੇ ਅੱਜ ਕੱਲ ਨੂੰ ਇਹ ਕਿਸਾਨ ਲੀਡਰ ਕਹਿ ਰਹੇ ਨੇ ਕਿ ਅੰਦੋਲਨ ਖਤਮ ਕਰਨਾ, ਇਹਨਾਂ ਦੀ ਗੱਲ ਸੁਣ ਕੇ ਕੋਈ ਵਾਪਸ ਆ ਜੂਗਾ? ਇੱਕ ਤੁਸੀਂ ਵੀ ਉੱਥੇ ਰਹਿ ਕੇ ਆਏ ਹੋ। ਸੋ ਜਿਹੜੇ ਮੁੱਦਿਆਂ ਦੀ ਗੱਲ ਆ, ਮੁੱਦਿਆਂ ਤੇ ਹੀ ਰਹਿਣਾ ਚਾਹੀਦਾ ਇਹਨਾਂ ਲੋਕਾਂ ਨੂੰ, ਆਪਸੀ ਰਾਜਨੀਤਿਕ ਪੁੱਟਾਂ ਮੇਨ ਇਹਨਾਂ ਨੇ ਸਿਰ ਜੋੜ ਕੇ 40 ਜਣੇ ਨੇ ਆਪਦੇ। ਇੱਕ ਮਿੰਟ ਬਲੀਵਾਲ ਜੀ, ਅੱਗੇ ਵੱਧ ਕੇ ਬਲੀਵਾਲ ਜੀ, ਤੁਸੀਂ ਇਹਨਾਂ ਚਰਚਾਵਾਂ ਨੂੰ ਖਾਰਜ ਕਰਦੇ ਹੋ ਕਿ ਹੁੱਡਾ ਸਾਹਿਬ ਮਿਸਟਰ ਚੜੂਨੀ ਦੇ ਪਿੱਛੇ ਹੈ, ਖਾਰਜ ਕਰਦੇ ਹੋ? ਮੈਂ ਬਿਲਕੁਲ ਕਹਿ ਰਿਹਾ, ਕਾਂਗਰਸ ਪਾਰਟੀ ਇਸ ਜਨ ਅੰਦੋਲਨ ਦਾ ਸਮਰਥਨ ਕਰਦੀ ਹੈ ਐਜ਼ ਅ ਕਿਸਾਨ ਨੇਤਾ ਹੋਣ ਦੇ ਕਰਕੇ, ਹੁੱਡਾ ਸਾਹਿਬ ਵੀ ਕਰਦੇ ਨੇ, ਅਸੀਂ ਸਾਰੇ ਜਾਣੇ ਜਾ ਕੇ ਆਏ ਹਾਂ ਉੱਥੇ ਜਾ ਕੇ ਇੱਕ ਕਿਸਾਨ ਹੋਣ ਦੇ ਨਾਤੇ। ਅਗਰ ਆਪਾਂ ਉਹਨਾਂ ਨੂੰ ਪਾਰਟੀ ਲੈਵਲ ਦੀ ਰੰਗਤ ਦੇਣ ਦੀ ਕੋਸ਼ਿਸ਼ ਕਰਾਂਗੇ, ਉਹ ਚੀਜ਼ ਗਲਤ ਹੈ। ਠੀਕ ਠੀਕ ਹੈ ਮਾਲੀ ਸਾਹਿਬ, ਮਾਲੀ ਸਾਹਿਬ, ਮਿਸਟਰ ਗੁਰਨਾਮ ਚੜੂਨੀ ਨੂੰ ਹੀਰੋ ਕਿਹਾ ਜਾ ਰਿਹਾ ਸੀ ਇਸ ਅੰਦੋਲਨ ਦੇ ਵਿਚਾਲੇ, ਸ਼ੇਰ ਕਿਹਾ ਜਾ ਰਿਹਾ ਸੀਗਾ, ਇਹ ਕਿਹਾ ਜਾ ਰਿਹਾ ਸੀਗਾ ਕਿ ਇਸ ਅੰਦੋਲਨ ਨੂੰ ਜੇ ਹਰਿਆਣਾ ਤੋਂ ਦਿੱਲੀ ਸ਼ਿਫਟ ਕਰਵਾਇਆ ਕਿਸੇ ਨੇ ਤਾਂ ਗੁਰਨਾਮ ਸਿੰਘ ਚੜੂਨੀ ਦਾ ਬਹੁਤ ਵੱਡਾ ਰੋਲ ਹੈ। ਮਿਸਟਰ ਮਾਲੀ, ਗੁਰਨਾਮ ਸਿੰਘ ਚੜੂਨੀ ਦੀ ਇਹ ਚੜ੍ਹਾਈ, ਇਹ ਵਿਰੋਧੀਆਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਜਾਂ ਚੜੂਨੀ ਸਾਹਿਬ ਨੂੰ ਖੁਦ ਹਜ਼ਮ ਨਹੀਂ ਹੋ ਰਹੀ? ਮਾਲੀ ਸਾਹਿਬ, KP ਜੀ, ਗੱਲ ਇਹ ਆ, ਜਿਹੜਾ ਇਹ ਅੰਦੋਲਨ ਆ ਨਾ ਜੀ, ਕਈ ਵਾਰ ਅਸੀਂ ਇੱਕ ਇਹੋ ਜਿਹੇ ਵਰਤਾਂਤ ਸਿਰਜ ਲੈਂਦੇ ਹਾਂ
ਉਹਨਾਂ ਦੇ ਵਿੱਚ ਬਹਿਸਾਂ ਕਰੀ ਜਾਂਦੇ ਆ, ਉਹਨਾਂ 'ਚ ਫਸੇ ਰਹਿੰਦੇ ਆ, ਉਹਦਾ ਸਿੱਟਾ ਕੁੱਝ ਨਹੀਂ ਨਿਕਲਦਾ ਹੁੰਦਾ, ਉਹਦਾ ਸਿੱਟਾ ਨਿਕਲਦਾ ਹੁੰਦਾ ਝੋਲਾ ਪਾਓ। ਕਿਉਂਕਿ ਕੇਂਦਰ ਸਰਕਾਰ ਦੀ ਹਮੇਸ਼ਾ ਹੀ ਇਹ ਨੀਤੀ ਰਹੀ ਆ ਵੀ ਕਿਸੇ ਵੀ ਮੁੱਦੇ ਬਾਰੇ ਪਹਿਲਾਂ ਤਾਂ ਪੀੜਤ ਨੂੰ ਦੋਸ਼ੀ ਗਰਦਾਨੋ, ਟੂ ਬਲੇਮ ਦਾ ਵਿਕਟਮ, ਦੂਜਾ ਟੂ ਕ੍ਰੀਏਟ ਮੋਰ ਐਂਡ ਮੋਰ ਕਨਫਿਊਜ਼ਨ, ਦੂਜੀ ਨੀਤੀ ਇਹ ਹੁੰਦੀ ਆ ਵੱਧ ਤੋਂ ਵੱਧ ਝੋਲਾ ਪਾਓ। ਇੱਕ ਗੱਲ ਸਪਸ਼ਟ ਹੋਣੀ ਚਾਹੀਦੀ ਆ, ਜਿਹੜੇ ਕੇਂਦਰ ਦੇ ਖੇਤੀ ਬਿੱਲ ਨੇ ਉਹ ਸਿਆਸੀ ਬਿੱਲ ਨੇ, ਉਹਨਾਂ ਰਾਹੀਂ ਇੱਕ ਸਿਆਸਤ ਨੂੰ ਅੱਗੇ ਵਧਾਇਆ ਜਾ ਰਿਹਾ, ਜਿਹੜਾ ਉਹਨਾਂ ਦਾ ਵਿਰੋਧ ਆ ਉਹ ਵੀ ਇੱਕ ਸਿਆਸਤ ਆ, ਕੋਈ ਮੰਨੇ ਨਾ ਮੰਨੇ ਇਹ ਅੱਡ ਗੱਲ ਆ। ਇੱਕ ਸਾਰੀਆਂ ਤਾਕਤਾਂ ਨੂੰ ਕਾਰਪੋਰੇਟ ਦੇ ਹੱਥਾਂ 'ਚ ਹਿੱਤਾਂ ਲਈ ਕੇਂਦਰਿਤ ਕਰਕੇ ਫੈਸਲੇ ਲੈਣ ਦੀ ਸਿਆਸਤ ਆ, ਇੱਕ ਸਿਆਸਤ ਇਹ ਆ ਵੀ ਇਹ ਸੰਵਿਧਾਨ ਵਿਰੋਧੀ ਆ, ਫੈਡਰਲਿਜ਼ਮ ਵਿਰੋਧੀ ਆ, ਰਾਜਾਂ ਦੇ ਹੱਕਾਂ 'ਤੇ ਹਮਲਾ, ਇਹਨੂੰ ਨਾ ਤੁਸੀਂ ਕੋਈ ਵੀ ਦੇ ਲਓ। ਦੂਜੀ ਗੱਲ ਜਿਹੜੀ ਤੁਸੀਂ ਕਿਹਾ, ਇਹ ਅੰਦੋਲਨ ਜਦੋਂ ਅਸੀਂ ਲੋਕ ਅੰਦੋਲਨ ਕਹਿੰਦੇ ਹਾਂ, ਇਹਦਾ ਮਤਲਬ ਇਹ ਨਹੀਂ ਵੀ ਇਹਦੀ ਕੋਈ ਅਗਵਾਈ ਨਹੀਂ ਹੋ ਰਹੀ। ਜੇ ਲੋਕ ਉੱਥੇ ਗਏ ਨੇ, ਆਪ ਮਹਾਰੇ ਗਏ ਨੇ, ਉਹ ਜੋ ਵੀ ਅੰਦੋਲਨ ਲੜ ਰਹੀ ਲੀਡਰਸ਼ਿਪ ਆ ਉਹ ਤੇ ਵਿਸ਼ਵਾਸ ਤੇ ਭਰੋਸਾ ਕਰਕੇ ਗਏ ਨੇ, ਉਹਨਾਂ ਤੇ ਉਹਨਾਂ ਨੂੰ ਵਿਸ਼ਵਾਸ ਆ ਸਾਰੀ ਗੱਲ ਦਾ। ਇਹਦੇ ਵਿੱਚ ਸਾਰੀਆਂ ਤਰ੍ਹਾਂ ਸ਼ਾਮਿਲ ਨੇ, ਇਹ 'ਚ ਰਾਸ਼ਟਰਵਾਦੀ ਵੀ ਸ਼ਾਮਿਲ ਨੇ, ਇਹ 'ਚ RSS ਵਾਲੇ ਵੀ ਸ਼ਾਮਿਲ ਨੇ, ਇਹ 'ਚ ਨਕਸਲਵਾੜੀਏ ਵੀ ਸ਼ਾਮਿਲ ਨੇ, ਇਹ 'ਚ ਖਾਲਿਸਤਾਨੀ ਵੀ ਸ਼ਾਮਿਲ ਨੇ। ਇਹਨਾਂ ਮੇਰਾ ਕਹਿਣ ਦਾ ਮਤਲਬ ਵੱਖ ਵੱਖ ਵਿਚਾਰਧਾਰਾਵਾਂ ਵਾਲੇ ਲੋਕ ਇਹ 'ਚ ਸ਼ਾਮਿਲ ਨੇ, ਪਰ ਹੁਣ ਇਹ ਨੁਕਤੇ ਤੇ ਕੇਂਦਰ ਤੱਕ ਢੋਲ, ਇੱਕ ਕਿਸਾਨ ਅੰਦੋਲਨ ਆ ਉਹਦਾ ਇੱਕ ਮੁੱਦਾ, ਹੁਣ ਅੱਡ ਅੱਡ ਧਿਰਾਂ ਵਾਲੇ ਅੱਡ ਅੱਡ ਸਿਆਸਤਾਂ ਵਾਲੇ ਉਸ ਨੁਕਤੇ ਬਾਰੇ ਕਿੰਨੀ ਕੁ ਅਕਲਬੰਦੀ ਦਿਖਾਉਂਦੇ ਆ, ਉਸ ਅੰਦੋਲਨ ਨੂੰ ਅੱਗੇ ਵਧਾਉਣ ਲਈ ਕਿੰਨੀ ਕੁ ਸਹੀ ਗੱਲ। ਮਾਲੀ ਸਾਹਿਬ ਆਪਾਂ ਪੁਆਇੰਟ ਤੇ ਆ ਜਾਈਏ। ਮਾਲੀ ਸਾਹਿਬ, ਤੁਸੀਂ ਮਿਸਟਰ ਚੜੂਨੀ ਤੇ ਕੱਕਾ ਜੀ ਵਾਲੇ ਐਪੀਸੋਡ ਨੂੰ ਇਹ ਮੰਨਦੇ ਹੋ ਕਿ ਇਹ ਐਪੀਸੋਡ ਖੜਾ ਕੀਤਾ ਜਾ ਰਿਹਾ, ਅਸਲ ਵਿੱਚ ਹੈ ਕੁਛ ਨਹੀਂ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਬਿਲਕੁਲ, ਇਹ ਖੜਾ ਕੀਤਾ, ਹਾਂ, ਇਸ਼ੂ ਜੋ ਗੁਰਨਾਮ ਸਿੰਘ ਚੜੂਨੀ ਨੇ ਕੀਤਾ ਉਹ 'ਚ ਕੋਈ ਇੱਕ ਵੀ ਗਲਤੀ ਨਹੀਂ, ਪਰ ਸੰਯੁਕਤ ਮੋਰਚੇ ਦੀ ਤੇ ਕਾਰਜਬੰਦੀ ਆ ਉਹਦੇ ਵਿੱਚ ਸੁਧਾਰ ਕਰਨ ਦੀ ਲੋੜ ਆ। ਅੱਜ ਵੀ ਗੁਰਨਾਮ ਸਿੰਘ ਕਹਿ ਰਿਹਾ ਮੈਨੂੰ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ, ਮੈਨੂੰ ਤਾਂ ਨੋਟਿਸ ਨਹੀਂ ਆਇਆ, ਤੇ ਅੱਜ ਉਹ ਸਾਰੀਆਂ ਗੱਲਾਂ ਚੱਲ ਰਹੀਆਂ ਨੇ, ਉਹ ਸਸਪੈਂਡ ਕਰਤਾ ਜੀ, ਐਂ ਕਰਤਾ ਜੀ, ਕਿਸਾਨ ਮੋਰਚੇ ਦੀ ਅਫੀਸ਼ੀਅਲ ਜਿਹੜੀ ਵੈਬਸਾਈਟ ਆ ਉਹ ਤੋਂ ਆ ਰਿਹਾ, ਨਾ ਜੀ ਉਹਨਾਂ ਨੂੰ ਬਰਖਾਸਤ ਕੀਤਾ, ਨਾ ਕੋਈ ਗੱਲ ਕੀਤੀ ਆ, ਕੋਈ ਸਪਸ਼ਟੀਕਰਨ ਲੈਣੇ ਨੇ। ਹੁਣ ਦੂਜੀ ਗੱਲ ਜਿਹੜੀ ਤੁਸੀਂ ਗੱਲ ਕਰਦੇ ਹੋ, ਠੀਕ ਆ, ਇਹ 'ਚ ਸਿਆਸਤ ਆ, ਕੱਕਾ ਜੀ RSS ਦੇ ਫਾਲੋਅਰ ਨੇ, ਉਹਨਾਂ ਨੇ ਕਦੇ ਵੀ ਇਹ ਤੋਂ ਨਾ ਨਹੀਂ ਕੀਤੀ। ਇੱਕ ਖੱਟਰ ਸਰਕਾਰ ਆ ਜਿਹਦੇ ਖਿਲਾਫ਼ ਮਤਲਬ ਅੰਦੋਲਨ ਆ ਜਿਹੜਾ ਉਹ ਵੀ ਚੱਲ ਰਿਹਾ, ਗੁਰਨਾਮ ਸਿੰਘ ਮੜੂੰਦੀ ਹਰਿਆਣੇ ਤੋਂ ਆ। ਸੋ ਇਸ ਕਰਕੇ ਅੱਡ ਅੱਡ ਸਿਆਸਤਾਂ ਦਾ ਇਹ ਤੇ ਅੱਡ ਅੱਡ ਪ੍ਰਤੀਕਰਮ ਆ ਰਿਹਾ, ਜਿਹੜਾ ਕਿਸਾਨ ਅੰਦੋਲਨ ਦੇ ਹਿੱਤ ਨੂੰ ਲਾਂਭੇ ਕਰਕੇ ਆਪਣੇ ਵੱਖਰੇ ਸਿਆਸੀ ਹਿੱਤਾਂ ਨੂੰ ਉਭਾਰਨ ਦੀ ਗੱਲ ਆ, ਜਿਹ ਤੋਂ ਸਾਰਿਆਂ ਨੂੰ ਬਚਣਾ ਚਾਹੀਦਾ। ਠੀਕ ਹੈ, ਇਹ ਪੁਆਇੰਟ ਮਹੱਤਵਪੂਰਨ। ਅਰਜੀਤ ਦਾਰਾ, ਤੁਹਾਨੂੰ ਇਹ ਲੱਗਦਾ ਕਿ ਜਿਹੜੀ ਇਹ ਖਬਰ ਹੈ ਮਿਸਟਰ ਚੜੂਨੀ ਵਾਲੀ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਅਤੇ ਹੋਰ ਜੋ ਕੁਛ ਬਹੁਤ ਕੁਛ ਪ੍ਰਚਾਰਿਆ ਗਿਆ, ਤੁਹਾਨੂੰ ਲੱਗਦਾ ਕਿ ਖਬਰ ਪਲਾਂਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ? ਤੁਹਾਨੂੰ ਸ਼ੱਕ ਹੈਗਾ ਕਿਸ ਦੇ? ਅਰਜੀਵ ਦੁਆਰਾ ਇਹ ਸਸਪੈਂਸ਼ਨ ਵਾਲੀ ਖਬਰ 'ਤੇ ਗੱਲ ਕਰ ਰਿਹਾ ਮੈਂ। ਸਰ, ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਕੱਲ੍ਹ ਪ੍ਰੈਸ ਕਾਨਫਰੰਸ ਹੋਣੀ ਸੀ ਪੂਰੀ, ਉਹਦੇ ਵਿੱਚ ਉਹਨਾਂ ਨੇ ਕੋਈ ਸਸਪੈਂਸ਼ਨ ਦੀ ਗੱਲ ਨਹੀਂ ਸੀ ਕੀਤੀ। ਬਹੁਤ ਸਪੈਸਿਫਿਕ ਕੁਐਸਚਨ ਹੋਣ ਤੋਂ ਬਾਅਦ ਵੀ ਅੱਜ ਰਾਜੇਵਾਲ ਜੀ ਇੱਕ ਪ੍ਰੈਸ ਨਾਲ ਰੂਬਰੂ ਹੋ ਰਹੇ ਸੀ, ਜਦੋਂ ਕੁਛ ਬੰਦੇ ਉਹਨਾਂ ਦੇ ਸੰਗਠਨ 'ਚ ਸ਼ਾਮਿਲ ਹੋਏ, ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਸਾਡਾ ਆਪਸੀ ਮਾਮਲਾ ਹੈ, ਪਰਿਵਾਰਿਕ ਮਾਮਲਾ ਹੈ, ਸਾਡੇ ਸੰਗਠਨਾਂ ਦੀ ਜਥੇਬੰਦੀਆਂ ਦਾ ਆਪਸੀ ਮਾਮਲਾ ਹੈ, ਇਹਨੂੰ ਸਾਡੇ ਤੱਕ ਰਹਿਣ ਦਿਓ, ਇਹਨੂੰ ਇਸ ਤਰ੍ਹਾਂ ਨਾ ਉਛਾੜੋ। ਪਰ ਮੈਨੂੰ ਨਹੀਂ ਪਤਾ ਕਿ ਮੈਂ ਜਿੰਨੇ ਵੀ ਇੰਟਰਵਿਊ ਸੁਣੇ, ਜਿੰਨੇ ਪੱਤਰਕਾਰਾਂ ਦੀ ਗੱਲ ਸੁਣੀ, ਕਿਸੇ ਨੇ ਸੋਰਸ ਕੀ ਹੈ ਕਿ ਸਸਪੈਂਡ ਕਰਤਾ, ਇਹ ਸੋਰਸ ਕੋਈ ਨਹੀਂ ਦੱਸ ਰਿਹਾ। ਇਹ ਪੱਤਰਕਾਰਿਤਾ ਦੇ ਵਿੱਚ ਵੀ ਕੇਪੀ ਸੀ, ਮੈਨੂੰ ਲੱਗਦਾ ਕਿ ਨਵੀਂ ਕਿਸਮ ਦੀ ਗੱਲ ਹੋ ਗਈ ਹੈ। ਇੱਕ ਤਾਂ ਭਾਸਕਰ ਵਾਲੀ ਗੱਲ ਨੂੰ ਵੇਖ ਲਈਏ, ਉਹਨਾਂ ਦੇ ਆਡੀਓ ਨੂੰ ਵੇਖ ਲਈਏ, ਉਸ ਤੋਂ ਭਾਸਕਰ ਨੇ ਕਿਤੇ ਹਲੇ ਤੱਕ ਨਹੀਂ ਕਿਹਾ ਕਿ ਨਹੀਂ ਨਹੀਂ ਜੀ ਸਾਡੇ ਕੋਲ ਤਾਂ ਬਿਲਕੁਲ ਔਥੈਂਟਿਕ ਖਬਰ ਹੈ ਕਿ ਇਹਨਾਂ ਨੇ ਕਿਹਾ ਸੀ ਸਾਨੂੰ। ਉਹਨਾਂ ਨੇ ਕੱਕਾ ਜੀ ਦੀ ਗੱਲ ਨੂੰ ਡਿਸਾਉਣ ਵੀ ਨਹੀਂ ਕੀਤਾ ਹੈ, ਉਹਨਾਂ ਨੂੰ ਕੁਐਸਚਨ ਨਹੀਂ ਕੀਤਾ। ਦੂਜੇ ਪਾਸੇ ਬਾਕੀ ਪੱਤਰਕਾਰ ਵੀ ਇਹਨੂੰ ਔਥੈਂਟਿਸਿਟੀ ਨਾਲ ਜਾਂ ਕੋਈ ਸੋਰਸ ਨਹੀਂ ਦੱਸ ਰਹੇ, ਸਿਰਫ ਇਹ ਕਹਿ ਦੇਣਾ ਕਿ ਸੂਤਰ ਕਿ ਉਹਨਾਂ ਨੇ ਸਸਪੈਂਡ ਕੀਤਾ। ਇੰਨੇ ਲੀਡਰ ਨੇ ਰੋਜ਼ ਇੰਨੇ ਲੀਡਰਾਂ ਨਾਲ ਇੰਨਾ ਮੀਡੀਆ ਇੰਟਰਵਿਊ ਕਰਦਾ ਹੈ, ਪੰਜਾਬ ਦਾ ਜਿਹੜਾ ਇੰਨਾ ਮੀਡੀਆ ਨੇ ਲੰਬੇ ਲੰਬੇ ਫੇਸਬੁੱਕ ਲਾਈਵ ਕਰਦਾ ਹੈ, ਅੱਜ ਸਵੇਰ ਦਾ ਮੈਂ ਤਾਂ ਇੱਕ ਲੀਡਰ ਨਹੀਂ ਸੁਣਿਆ ਜਿਹਨੇ ਇਹ ਗੱਲ ਕਹੀ ਹੋਵੇ। ਇਸ ਕਰਕੇ ਇਹ ਤੋਂ ਕੋਈ ਇਨਕਾਰੀ ਨਹੀਂ ਕੀਤੀ ਜਾ ਸਕਦੀ ਕਿ ਜਿਹੜੀ ਸੱਤਾ ਹੈ ਉਹ ਲਗਾਤਾਰ ਇਹ ਕੋਸ਼ਿਸ਼ ਕਰ ਰਹੀ ਹੈ ਇਸ ਪੂਰੇ ਮੁੱਦੇ ਨੂੰ ਇਸ ਤਰ੍ਹਾਂ ਉਠਾ ਕੇ, ਜੇ ਉਹਨਾਂ ਦੇ ਵਿੱਚ ਦਾ ਮਾਮਲਾ ਆਪਸ ਦੇ ਵਿੱਚ ਬਹਿ ਕੇ ਗੱਲ ਕਰ ਲੈਣਗੇ, ਜ਼ਿਆਦਾ ਬਿਹਤਰ ਹੋਏਗੀ। ਜਿਹੜਾ ਵੀ ਉਹਨਾਂ ਨੂੰ ਆਪਸੀ ਸਮਝ ਬਣੇਗੀ, ਉਸ ਤਰ੍ਹਾਂ ਫੈਸਲਾ ਵੀ ਕਰ ਲੈਣਗੇ। ਉਸ ਉੱਤੇ ਮੈਨੂੰ ਲੱਗਦਾ ਕਿਸਾਨ ਹਿੱਤ ਦੇ ਹੱਕ 'ਚ ਹੋਊਗਾ, ਪਰ ਸਰਕਾਰ ਜਿਸ ਤਰ੍ਹਾਂ ਇਹਨੂੰ ਮਾਮਲੇ ਨੂੰ ਉਠਾ ਰਹੀ ਹੈ ਜਾਂ ਜਿਸ ਤਰ੍ਹਾਂ ਇਹਨੂੰ ਉਹ ਮੀਡੀਆ ਜਿਹੜਾ ਜਿਹਨੂੰ ਗਲਤ ਕਰਨੀ ਚਾਹੀਦੀ ਹੈ ਕਿਸਾਨ ਹਿੱਤਾਂ ਦੀ ਗੱਲ,
ਉਹ ਮੀਡੀਆ ਗੱਲ ਕਰ ਰਿਹਾ ਇਹ ਇਹਨੂੰ ਲੜਾਈ ਦੇ ਤੌਰ ਤੇ ਪੇਸ਼ ਕਰਨ ਦੀ ਇਸ ਤੋਂ ਬਚਣ ਦੀ ਲੋੜ ਹੈ ਕਿਸਾਨ ਜਥੇਬੰਦੀਆਂ ਨੂੰ ਵੀ ਕਿਸਾਨ ਅੰਦੋਲਨ ਨੂੰ ਵੀ ਤੇ ਇਹ ਗੱਲ ਸਹੀ ਹੈ ਕਿ ਜਿਹੜਾ ਪੂਰਾ ਮਾਮਲਾ ਹੈ ਸੱਤਾ ਦੇ ਨਾਲ ਸੱਤਾ ਵਾਸਤੇ ਬਹੁਤ ਮੁਸ਼ਕਿਲ ਖੜੀ ਹੋ ਗਈ ਹੈ ਉਹਦੇ ਤੇ ਬਹੁਤ ਜ਼ਿਆਦਾ ਦਬਾਅ ਹੈ ਉਹ ਕਿਸੇ ਵੀ ਤਰੀਕੇ ਤੋਂ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇਹ ਵੀ ਗੱਲ ਠੀਕ ਹੈ ਕਿ ਇਹ ਰਾਜਨੀਤਿਕ ਮੁੱਦਾ ਹੈ ਕਾਰਪੋਰੇਟ ਕੋ ਦੇ ਨਾਲ ਇਸੇ ਜਾਏਗੀ ਜਿਹੜਾ ਸਾਰੇ ਸਾਰੇ ਕਾਨੂੰਨ ਜਿਹੜੇ ਨੇ ਖੇਤੀ ਕਿਸਾਨੀ ਜਾਂ ਕਿ ਲੋਕਾਂ ਤੱਕ ਰਹੇਗੀ ਇਹ ਵੀ ਇੱਕ ਰਾਜਨੀਤਿਕ ਮੁੱਦਾ ਹੈ ਪਰ ਤੀਜਾ ਮੁੱਦਾ ਰਾਜਨੀਤਿਕ ਇਹ ਵੀ ਹੈ ਕਿ ਰਾਜਨੀਤੀ ਦੇ ਵਿੱਚ ਵੋਟਾਂ ਦੀ ਰਾਜਨੀਤੀ ਕਰਨ ਦੇ ਸਵਾਲ ਜਿਹੜੇ ਨੇ ਉਹ ਵੀ ਪਾਰਟੀਆਂ ਇਹਦੇ ਵਿੱਚ ਕਰਦੀਆਂ ਨੇ ਕਿਸਾਨ ਅੰਦੋਲਨ ਤੇ ਸਾਰੇ ਕਿਸਾਨ ਉਹ ਤੋਂ ਸੁਚੇਤ ਵੀ ਨੇ ਠੀਕ ਠੀਕ ਹੈ ਸਰ ਠੀਕ ਹੈ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਜਿਹੜਾ ਮਿਸਟਰ ਚੜੂਨੀ ਤੇ ਕੱਕਾ ਜੀ ਵਾਲਾ ਇਹ ਸਾਰਾ ਐਪੀਸੋਡ ਹੈ ਉਹ ਕੋਈ ਛੋਟਾ ਐਪੀਸੋਡ ਨਹੀਂ ਹੈਗਾ ਪਰ ਜਿਸ ਤਰੀਕੇ ਇਸ ਐਪੀਸੋਡ ਨੂੰ ਅਸਟੈਬਲਿਸ਼ ਕੀਤਾ ਜਾ ਰਿਹਾ ਉਸ 'ਤੇ ਵੀ ਸੋਚਣ ਵਿਚਾਰਨ ਜ਼ਰੂਰਤ ਹੈਗੀ ਹੈ ਪਰ ਇਹ ਸਭ ਦੇ ਵਿਚਾਲੇ ਜੇ ਕਿਹਾ ਜਾ ਰਿਹਾ ਕਿ ਖਬਰ ਗਲਤ ਛਾਪੀ ਗਈ ਹੈ ਖਬਰ ਹੈ ਜਿਹੜਾ ਸਾਡੇ ਹਵਾਲੇ ਨਾਲ ਛਾਪੀ ਗਈ ਹੈ ਅਸੀਂ ਉਹਨਾਂ 'ਤੇ ਮਾਣਹਾਨੀ ਦਾ ਮੁਕੱਦਮਾ ਵੀ ਕਰਾਂਗੇ ਇਹੋ ਜਿਹੇ ਦਾਅਵੇ ਵੀ ਕੀਤੇ ਜਾ ਰਹੇ ਪਰ ਇਹਨਾਂ ਸਭ ਦੇ ਵਿਚਾਲੇ ਸਵਾਲ ਇਹ ਵੀ ਹੈਗਾ ਕਿਸਾਨਾਂ ਨੇ ਆਪਦਾ IT ਸੈੱਲ ਖੜਾ ਕੀਤਾ ਪਰ IT ਸੈੱਲ ਬਣਾ ਚੁੱਕੇ ਕਿਸਾਨਾਂ ਨੂੰ ਕੀ ਸਿੱਖਣ ਦੀ ਲੋੜ ਹੈਗੀ ਹੈ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਵੀ ਹੋਏਗਾ ਜੀ ਕਿਸਾਨ ਅੰਦੋਲਨ 'ਚ ਬੈਕਫੁੱਟ 'ਤੇ ਆਈ ਸਿਆਸਤ ਨੇ ਕਿਹੜਾ ਚੱਕਰ ਵੀ ਰਚਿਆ ਬਲੇਵਾਲ ਜੀ ਤੁਹਾਨੂੰ ਇਉਂ ਲੱਗਦਾ ਕਿ ਇਹ ਸਾਰੇ ਐਪੀਸੋਡ ਦੇ ਜ਼ਰੀਏ ਹਰਿਆਣਾ ਦੀ ਸਿਆਸਤ ਦਾ ਫੈਸਲਾ ਕਰਵਾਉਣਾ ਚਾਹ ਰਹੀ ਹੈ ਕਾਂਗਰਸ ਬਲੇਵਾਲ ਜੀ ਤੁਹਾਡੇ 'ਤੇ ਸਵਾਲ ਉੱਠ ਰਿਹਾ ਹੈ ਕਿ ਤੁਸੀਂ ਇਹ ਸਭ ਦੇ ਵਿਚਾਲੇ ਹਰਿਆਣਾ ਦੇ ਵਿੱਚ ਸਰਕਾਰ ਨੂੰ ਅਸਥਿਰ ਕਰਨਾ ਚਾਹੁੰਦੇ ਹੋ ਅਤੇ ਇਹ ਸਾਰੀਆਂ ਚਾਲਾਂ ਤੁਹਾਡੀਆਂ ਬਲੇਵਾਲ ਜੀ ਦੇਖੋ ਗੱਲ ਇਹ ਹੈ ਕਿ ਇਲਜ਼ਾਮਬਾਜ਼ੀ ਲੋਕ ਜਿਹੜੀ ਆਪੋਜੀਸ਼ਨ ਪਾਰਟੀਆਂ ਹੁੰਦੀਆਂ ਉਹ ਕਰਦੀਆਂ ਹੁੰਦੀਆਂ ਪਰ ਮੈਂ ਪਹਿਲਾਂ ਵੀ ਇੱਕ ਗੱਲ ਕੀਤੀ ਹੈ ਚਾਹੇ ਉਹ ਗੁਰਨਾਮ ਸਿੰਘ ਚੜੂਨੀ ਨੂੰ ਲੈ ਕੇ ਆ ਜਾਂ ਬਾਕੀ ਕਿਸੇ ਹੋਰ ਨੂੰ ਲੈ ਕੇ ਆ ਅਸੀਂ ਉਹ 'ਤੇ ਕਮੈਂਟ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਸ ਵੇਲੇ ਸੰਘਰਸ਼ ਚੱਲ ਰਿਹਾ ਮੇਰੀ ਬੇਨਤੀ ਹੈ ਜਨ ਸੰਸਦ ਦੇ ਵਿੱਚ ਜਿਹੜੇ ਮੈਂਬਰ ਸ਼ਾਮਿਲ ਹੋਏ ਨੇ ਉਹ ਅਲੱਗ ਅਲੱਗ ਪਾਰਟੀਆਂ ਦੀ ਸੋਚ ਤੇ ਵਿਚਾਰਧਾਰਾ ਵਾਲੇ ਨੇ ਉਹ ਜੋ ਜਨ ਸੰਸਦ ਫੈਸਲਾ ਲਊਗੀ ਉਹ ਕੰਬਾਈਨ ਕਲੈਟਰਲ ਫੈਸਲਾ ਹੈ ਮੈਂ ਇੱਕ ਗੱਲ ਕਰ ਰਿਹਾ ਜਿਹੜੇ ਜਨ ਸੰਸਦ ਦੇ ਮੈਂਬਰ ਨੇ ਉਹਨਾਂ ਦੇ ਵਿੱਚ ਦਿਗਵਿਜੇ ਸਿੰਘ ਵੀ ਸ਼ਾਮਿਲ ਹੋਏ ਸੀ ਸੇਖਵਾਂ ਸਾਹਿਬ ਵੀ ਸ਼ਾਮਿਲ ਹੋਏ ਸੀ ਖਹਿਰਾ ਵੀ ਸ਼ਾਮਿਲ ਹੋਏ ਸੀ ਹੋਰ ਬਹੁਤ ਜਾਣੇ ਸੀ ਉਹ ਕੰਬਾਈਨ ਫੈਸਲਾ ਕੀ ਦੇਣਗੇ ਸਾਰੇ ਜਾਣੇ ਰਲ ਕੇ ਉਸ ਦੀ ਵੇਟ ਕਰਨੀ ਚਾਹੀਦੀ ਹੈ ਕਾਂਗਰਸ ਪਾਰਟੀ ਇਕੱਲੀ ਉਹਦੇ ਤੇ ਤੁਸੀਂ ਤਾਂ ਏਜੰਸੀਆਂ ਦੀ ਦੁਰਵਰਤੋਂ ਕਰਦੇ ਪਏ ਹੋ ਤੁਹਾਡੇ ਇਲਜ਼ਾਮ ਲੱਗਦੇ ਪਏ ਆ ਤੁਸੀਂ ਵਾਰ ਵਾਰ ਕਹਿ ਰਹੇ ਹੋ ਕਿ ਇਸ ਨੂੰ ਪੋਲੀਟੀਕਲ ਬੈਕਅਪ ਹੈ ਕਿਸਾਨ ਹੈ ਸੰਯੁਕਤ ਕਿਸਾਨ ਮੋਰਚਾ ਡੈਮੋਕ੍ਰੈਟਿਕ ਫੈਸਲਾ ਲੈ ਕੇ ਉਹਨਾਂ ਨੇ ਗੁਰਨਾਮ ਸਿੰਘ ਚੜੂਨੀ ਤੇ ਕਮੇਟੀ ਬਣਾ ਦਿੱਤੀ ਬੈਠਕ ਤੋਂ ਪਹਿਲਾਂ ਇਹੋ ਜਿਹੇ ਬਿਆਨ ਹੁੰਦੇ ਸਰ ਆਪਾਂ ਬੈਠਕ ਦੇ ਨਤੀਜੇ ਤੇ ਨਾ ਪਹੁੰਚੀ ਸਰ ਛੱਡ ਦੋ ਉਹਨੂੰ ਬੈਠਕ ਨੂੰ ਭੁੱਲ ਜਾਓ ਤੁਸੀਂ ਬੈਠਕ ਹੈਗੀ ਆ ਕੋਈ ਉਹ ਭੁੱਲ ਜਾਓ ਸਰ ਬੈਠਕ ਨੂੰ ਤੁਸੀਂ ਸਰ ਤੁਸੀਂ ਇਹ ਗੱਲ ਕਰੋ ਕਿ ਕਿਸਾਨ ਅੰਦੋਲਨ ਨੂੰ ਤਾਰ ਪੀਡੋ ਕਰਨ ਦੇ ਲਈ ਜੋ ਹੱਥ ਕੰਡੇ ਅਪਣਾਏ ਜਾ ਰਹੇ ਆ ਉਸ ਸਭ ਤੇ ਉੱਤੇ ਤੁਹਾਡਾ ਨਾਮ ਆ ਰਿਹਾ ਸਰ ਕਿਉਂ ਆ ਰਿਹਾ ਦੇਖੋ ਜੀ ਜਿਹੜੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਜਾਣ ਕੇ ਇਲਜ਼ਾਮ ਲਾਉਂਦੀਆਂ ਇਸ ਗੱਲ ਦਾ ਸਰ ਸਾਰੀ ਗਲਤ ਹੈ ਰਾਜਨੀਤਿਕ ਪਾਰਟੀਆਂ ਵੀ ਗਲਤ ਹੈ ਕਿਸਾਨ ਜਥੇਬੰਦੀਆਂ ਵੀ ਗਲਤ ਹੈ ਸਰ ਸਰ ਸਿਰਫ ਤੁਸੀਂ ਸਹੀ ਹੋ ਸਰ ਇਹ ਕਿਵੇਂ ਸਰ ਫੈਸਲਾ ਹੋਊਗਾ ਅਸੀਂ ਕਿਸਾਨ ਜਥੇਬੰਦੀਆਂ ਨੂੰ ਗਲਤ ਨਹੀਂ ਕਹਿ ਰਹੇ ਕਿਸਾਨ ਜਥੇਬੰਦੀਆਂ ਆਪਣੀ ਜੋ ਲੜਾਈ ਲੜ ਰਹੀਆਂ ਅਸੀਂ ਉਹਨਾਂ ਦੀ ਗੱਲ ਸੁਣ ਰਹੇ ਹਾਂ ਪਰ ਰਾਜਨੀਤਿਕ ਲੋਕ ਵਿੱਚ ਆ ਕੇ ਇਸ ਨੂੰ ਤਾਰ ਪਿੰਡੋ ਕਰਕੇ ਖਰਾਬ ਕਰ ਰਹੇ ਹੈ ਕਿ ਗੱਲ ਸਿਰੇ ਨਾ ਚੜੇ ਅੱਛਾ ਤੁਹਾਨੂੰ ਲੱਗਦਾ ਕਿ ਅੰਦੋਲਨ ਲੰਬਾ ਚੱਲਣਾ ਚਾਹੀਦਾ ਰਾਜਨੀਤਿਕ ਪਾਰਟੀਆਂ ਨੂੰ ਨਹੀਂ ਆਉਣਾ ਚਾਹੀਦਾ ਵਿੱਚ ਨਹੀਂ ਰਾਜਨੀਤਿਕ ਪਾਰਟੀਆਂ ਇਹਨੂੰ ਤਾਰ ਪਿੰਡੋ ਕਰਕੇ ਇਹਨੂੰ ਅੰਦੋਲਨ ਨੂੰ ਵਧਾਉਣਾ ਚਾਹੁੰਦੀਆਂ ਅਸੀਂ ਤਾਂ ਜਲਦੀ ਹੱਲ ਕਰਨਾ ਚਾਹੁੰਦੇ ਇਸ ਰਾਜਨੀਤਿਕ ਗੱਲਬਾਤ ਦਾ ਸਰ ਤੁਹਾਨੂੰ ਪਤਾ ਉੱਥੇ ਮੋਤਾ ਕਿੰਨੀਆਂ ਹੋ ਚੁੱਕੀਆਂ ਹੈ ਤੁਸੀਂ ਕਰੇ ਜਲਦੀ ਕਰ ਰਹੇ ਸੀ ਹੱਲ ਨੈਣੇਵਾਲ ਜੀ ਨਹੀਂ ਸਾਨੂੰ ਦੁੱਖ ਹੈ ਜੇ ਮੌਤਾਂ ਹੋਈਆਂ ਤਾਂ ਬਹੁਤ ਦੁੱਖ ਹੈ ਇਹ ਇੱਕ ਚਿੰਤਾਜਨਕ ਵਿਸ਼ਾ ਹੈ ਸਰ ਦੁੱਖ ਪਲਟਾਉਣ ਲਈ ਦੁੱਖ ਪਲਟਾਉਣ ਲਈ ਸਰ ਪ੍ਰਧਾਨ ਮੰਤਰੀ ਸਾਹਿਬ ਬਹੁਤ ਵਾਰ ਟਵੀਟ ਕਰਦੇ ਸਰ ਇਸ ਮਾਮਲੇ 'ਤੇ ਸਰ ਇੱਕ ਵੀ ਟਵੀਟ ਨਹੀਂ ਸਰਿਆ ਸਰ ਕਿ ਇਹਨਾਂ ਦਾ ਦੁੱਖ ਸਿਰਫ ਤੁਹਾਨੂੰ ਹੈ ਪੰਜਾਬ ਵਾਲਿਆਂ ਨੂੰ ਇਹਦੂ ਗਾਂ ਦੁੱਖ ਸਰ ਹੁੰਦਾ ਨਹੀਂਗਾ ਨਹੀਂ ਬਣਾਉਣਾ ਚਾਹੀਦਾ ਅਸੀਂ ਵੀ ਪਾਰਟੀ ਦੇ ਵਿੱਚ ਮੈਂ ਵੀ ਗੱਲ ਰੱਖੀ ਸੀ ਵੀ ਸਾਨੂੰ ਵੀ ਇਸ 'ਤੇ ਦੁੱਖ ਜਤਾਉਣਾ ਚਾਹੀਦਾ ਦੁੱਖ ਜਤਾਉਣਾ ਚਾਹੀਦਾ ਪਰ ਤੁਹਾਡੀ ਸੁਣਦੇ ਨਹੀਂ ਪਏ ਸਰ
ਇਹੀ ਕਹਿਣਾ ਚਾਹ ਰਹੇ ਹੋ? ਨਹੀਂ ਦੇਖੋ, ਉਹ ਤਾਂ ਕਹਾ ਮੰਨਣਾ ਨਾ ਮੰਨਣਾ ਉਹਨਾਂ ਦਾ ਕੰਮ ਹੈ, ਸਾਡਾ ਫਰਜ਼ ਹੈ ਗੱਲ ਰੱਖਣ ਦਾ। ਚਲੋ ਮਾਲਵਿੰਦ ਸਿੰਘ ਮਾਲੀ, ਉੱਥੇ ਸ਼ਰਧਾਂਜਲੀ ਦਵਾਈ ਜਾਂਦੀ ਹੈ ਜਥੇਬੰਦੀਆਂ ਵੱਲੋਂ, ਕਹਿ ਕੇ ਮਿਨਿਸਟਰ ਖੜ੍ਹੇ ਹੁੰਦੇ ਆ, ਮੌਨ ਧਾਰਨ ਕੀਤਾ ਜਾਂਦਾ। ਮੇਰਾ ਸਵਾਲ ਹੈ ਮਾਲੀ ਸਾਹਿਬ, ਇਹ ਸਾਰੀ ਲੜਾਈ ਨੂੰ ਅਸੀਂ ਤੁਸੀਂ ਕਹਿੰਦੇ ਹੋ ਵੀ ਇਸ ਨੂੰ ਵੱਡੇ ਸੰਦਰਭ ਵਿੱਚ ਦੇਖਣ ਦੀ ਜ਼ਰੂਰਤ ਹੈਗੀ ਹੈ, ਸ਼ਰਾਰਤ ਹੈ। ਮਾਲੀ ਸਾਹਿਬ, ਇਹ ਸ਼ਰਾਰਤ ਕਿਵੇਂ ਹੋ ਸਕਦੀ ਹੈ ਜਦੋਂ ਸਾਰੀਆਂ ਵੱਖ ਵੱਖ ਵਿਚਾਰਧਾਰਾਵਾਂ ਵਾਲੇ ਜਿਹੜੇ ਲੋਕ ਹੈ ਉਹ ਇਕੱਠੇ ਹੋ ਕੇ ਇੱਕ ਮੰਚ 'ਤੇ ਸਾਰੀ ਗੱਲਬਾਤ ਕਰਦੇ ਆ, ਉਹ ਸਭ ਦੇ ਵਿਚਾਲੇ ਜਦੋਂ ਉੱਥੇ ਇੱਕ ਫੈਸਲਾ ਹੁੰਦਾ ਕਿ ਅਸੀਂ ਪੋਲੀਟੀਕਲ ਪਾਰਟੀਆਂ ਨਾਲ ਮੁਲਾਕਾਤ ਨਹੀਂ ਕਰਨੀ ਸਰ, ਇਸ ਤੋਂ ਇਹ ਪਹਿਲੀ ਵਾਰ ਨਹੀਂ ਹੋਇਆ ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਨੂੰ ਕਈ ਆਗੂਆਂ ਨੂੰ ਫੋਨ ਆਉਂਦੇ ਹੋਣਗੇ ਸਰ, ਕਈ ਨੇ ਰਿਫਿਊਜ਼ ਕੀਤਾ ਹੋਊਗਾ। ਮਾਲੀ ਸਾਹਿਬ, ਹੋ ਸਕਦਾ ਤੁਹਾਡੇ ਕੋਲ ਸਾਡੇ ਕੋਲ ਇਹ ਖਬਰਾਂ ਨਾ ਹੋਣ, ਪਰ ਸੱਚ ਇਹ ਹੈਗਾ ਸਰ, ਉਹ ਸਭ ਦੇ ਬਾਵਜੂਦ ਬਹੁਤ ਸਾਰੇ ਆਗੂਆਂ ਨੇ ਉਹਨਾਂ ਮੀਟਿੰਗਾਂ ਤੋਂ ਇਨਕਾਰ ਕੀਤਾ ਸਰ, ਗੁਰਨਾਮ ਸਿੰਘ ਚੜੂਨੀ ਨੇ ਉਸ ਮੀਟਿੰਗ ਵਿੱਚ ਪਾਰਟੀਸਪੇਟ ਕਿਉਂ ਕੀਤਾ? ਮਾਲੀ ਸਾਹਿਬ ਦੇਖੋ ਜੀ, ਦੋ ਗੱਲਾਂ ਨੇ ਇਹਦੇ ਵਿੱਚ। ਪਹਿਲੀ ਗੱਲ ਤਾਂ ਇਹ ਆ ਵੀ ਇਸ ਅੰਦੋਲਨ ਦੇ ਵਿੱਚ ਰਾਜਸੀ ਪਾਰਟੀਆਂ ਦੀ ਸਿੱਧੀ ਸ਼ਮੂਲੀਅਤ ਨਹੀਂ ਹੋਵੇਗੀ, ਇਹ ਤੇ ਗੁਰਨਾਮ ਸਿੰਘ ਚੜੂਨੀ ਵੀ ਉਹਨਾਂ ਡਟ ਕੇ ਖੜਾ, ਇੱਥੇ ਬਾਕੀ ਸਾਰੇ ਵੀ ਡਟ ਕੇ ਖੜੇ ਨੇ, ਪਰ ਕਿਉਂਕਿ ਇਸ ਅੰਦੋਲਨ ਨੇ ਸਾਰੀਆਂ ਸਿਆਸੀ ਪਾਰਟੀਆਂ ਦੀ ਸਿਆਸਤ ਦਾ ਨੰਗ ਬੇਨਕਾਬ ਕਰਤਾ ਕਿ ਫੈਡਰਲ ਢਾਂਚੇ ਤੇ ਲਗਾਤਾਰ ਹਮਲੇ ਹੋ ਰਹੇ ਨੇ ਤੇ ਤੁਸੀਂ ਉਹਦੇ ਖਿਲਾਫ਼ ਲੜਾਈ ਨਹੀਂ ਦੇ ਸਕੇ। ਇੰਨਾ ਇਹ ਕੀ ਹੈ ਜੀ, ਇਹ ਵੀ ਫੈਡਰਲ ਢਾਂਚੇ ਤੇ ਹਮਲਾ ਸੀ ਨਾ ਜੀ, ਜਦੋਂ ਤੁਸੀਂ ਰਾਜਾਂ ਦੇ ਕੋਲੋਂ ਉਹਨਾਂ ਦੇ ਹੱਕ ਖੋਹ ਕੇ ਅਮਨ ਕਾਨੂੰਨ ਦਾ ਇੱਕ ਥਾਣਾ ਦਿੱਲੀ ਬਣਾ ਲਿਆ ਤੇ ਸਾਰੇ ਦੇਸ਼ ਨੂੰ ਉਹਦੇ ਅਧੀਨ ਕਰਤਾ, ਤੇ ਇਹੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਉਹਦੀ ਹਾਮੀ ਭਰਦੀ ਸੀ। ਸੋ ਇਸ ਕਰਕੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹ ਜੇ ਸਿਰਫ ਇਹਨੂੰ ਵੋਟਾਂ ਦਾ ਮਸਲਾ ਮੰਨ ਕੇ ਚੱਲ ਰਹੀਆਂ ਨੇ, ਉਹਦਾ ਨਤੀਜਾ ਜਿਹੜਾ ਉਹ ਕੋਈ ਸਾਰਥਕ ਨਹੀਂ ਹੋਣਾ। ਸਿਆਸੀ ਪਾਰਟੀਆਂ ਨੂੰ ਇਹ ਕਹਿਣਾ ਕਿ ਤੁਸੀਂ ਕਰੋ, ਤੁਸੀਂ ਆਪਦੇ ਤੁਹਾਨੂੰ ਅੰਦੋਲਨ 'ਚ ਸ਼ਾਮਿਲ ਨਹੀਂ ਹੋਣ ਦਿੰਦੇ, ਸਟੇਜਾਂ ਤੇ ਬੋਲਣ ਨਹੀਂ ਦਿੰਦੇ, ਓਕੇ, ਪਰ ਤੁਹਾਡੀ ਆਪਣੀ ਸਟੇਜ ਆ ਨਾ ਜੀ, ਤੁਸੀਂ ਆਪਣੀ ਸਿਆਸਤ ਲੋਕਾਂ ਦੇ ਸਾਹਮਣੇ ਲੈ ਕੇ ਆਓ, ਖੇਤੀ ਬਿੱਲਾਂ ਬਾਰੇ ਲੈ ਕੇ ਆਓ, NIA ਦੇ ਨੋਟਸਾਂ ਬਾਰੇ ਲੈ ਕੇ ਆਓ, ਇਹ ਕਹਿਣਾ ਕੋਈ ਗੁਨਾਹ ਨਹੀਂ। ਮੈਂ ਕੱਲ ਇੱਕ ਪੋਸਟ ਪਾਈ ਜਦੋਂ NIA ਦਾ ਮਸਲਾ ਆਇਆ ਕਿ ਹਰ ਇੱਕ ਗੱਲ ਕਿਸਾਨ ਅੰਦੋਲਨ ਦੇ ਸਿਰ ਮੜ ਦੇਣੀ ਵੀ ਉਹਨਾਂ ਨੂੰ ਆਹ ਏਜੰਡਾ ਬਣਾਉਣਾ ਚਾਹੀਦਾ, ਉਹਨਾਂ ਨੂੰ ਆਹ ਏਜੰਡਾ ਬਣਾਉਣਾ ਚਾਹੀਦਾ, ਇਹ ਸਿਆਸੀ ਪਾਰਟੀਆਂ ਨੂੰ ਕਿਉਂ ਨਹੀਂ ਏਜੰਡਾ ਬਣਾਉਣਾ ਚਾਹੀਦਾ? ਜੇ ਇਹ ਅੰਦੋਲਨ ਪ੍ਰਤੀ ਭੋਰਾ ਭਰ ਵੀ ਸ਼ੋਹਿਰਦ ਨੇ ਉਹਨੂੰ ਠੀਕ ਮੰਨਦੇ ਨੇ ਤਾਂ ਇਹਨਾਂ ਨੂੰ ਆਪਦੇ ਤੌਰ ਤੇ ਸਿਆਸੀ ਮੰਚ ਤੋਂ ਉਹ ਅੰਦੋਲਨ ਛੇੜਨੇ ਚਾਹੀਦੇ ਨੇ ਜਿਹੜੇ ਇਸ ਸੰਘਰਸ਼ ਦੀ ਮਦਦਗਾਰ ਹੋਣ, ਨਾ ਕਿ ਸਿਰਫ ਇਹਨਾਂ ਨੂੰ ਇਹ ਬੈਠ ਕੇ ਦੇਖਣਾ ਚਾਹੀਦਾ ਵੀ ਕਿਹੜਾ ਫਲ ਟੁੱਟੂ ਤੇ ਕਦੋਂ ਅਸੀਂ ਮੂੰਹ ਚ ਪਾਉਣਾ। ਇਹਨੂੰ ਵੋਟਾਂ ਦਾ ਖਾਜਾ ਬਣਾਉਣ ਦੀ ਥਾਂ ਆਪਣੀ ਸਿਆਸਤ ਨੂੰ ਸੁਧਾਰਨ ਦਾ, ਮੇਰਾ ਮਕਸਦ ਅੰਦੋਲਨ ਤੋੜਨਾ ਨਹੀਂ ਗਾ, ਮੇਰਾ ਮਕਸਦ ਹੈ ਕਿ ਇੱਕ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਇੱਕ ਮਤਾ ਪਾਉਣ, ਉਹਦਾ ਪ੍ਰਭਾਵ ਬਹੁਤ ਪੈਂਦਾ ਸਰ ਕਿਸਾਨੀ ਅੰਦੋਲਨ ਨੂੰ, ਕਿਸਾਨ ਅੰਦੋਲਨ ਨੂੰ, ਇਹਨਾਂ ਸਿਆਸੀ ਪਾਰਟੀਆਂ ਦੇ ਸਟੈਂਡ ਦੀ ਜ਼ਰੂਰਤ ਹੈਗੀ ਹੈ। ਮਾਲੀ ਸਾਹਿਬ, ਇਸ ਗੱਲ 'ਤੇ ਥੋੜ੍ਹਾ ਪੁਆਇੰਟ ਕਲੀਅਰ ਕਰ ਦਿਉ ਸਰ। ਬਿਲਕੁਲ, ਗੁਰਨਾਮ ਸਿੰਘ ਚੜੂਨੀ ਦੀ 1% ਵੀ ਕੋਈ ਗਲਤੀ ਨਹੀਂ, ਜੋ ਉਹਨੇ ਕੀਤਾ ਇੱਕ ਨਵਾਂ ਫਰੰਟ ਖੋਲਿਆ, ਇੱਕ ਨਵੀਂ ਸਾਰਥਕ ਉਦਮ ਕੀਤਾ, ਸਿਆਸੀ ਪਾਰਟੀਆਂ ਨੂੰ ਉਹਨੇ ਘੇਰੇ 'ਚ ਲਿਆਂਦਾ, ਚਾਹੇ ਉਹ ਮੇਨ ਗੱਲ ਬੰਦਾ ਨਹੀਂ ਹੈ ਇਹ, ਉਹਨੇ ਉਹ 'ਚ ਸਿਰਫ ਪਾਰਟੀਸਪੇਟ ਕੀਤਾ। ਅੱਡ ਅੱਡ ਸੂਬਿਆਂ ਦੀਆਂ ਯੂਨੀਅਨਾਂ ਨੇ ਅੱਡ ਅੱਡ ਸਟੈਂਡ ਨੇ ਜੀ ਉਹਨਾਂ ਦੇ ਸਿਆਸਤਦਾਨਾਂ ਬਾਰੇ, ਹੋਰਾਂ ਬਾਰੇ, ਜੇ ਉਹ ਜਥੇਬੰਦੀ ਤੇ ਟੋਟਲ ਪਾਬੰਦੀ ਥੋੜੋ ਆ ਵੀ ਤੁਸੀਂ ਕਿਸੇ ਨਾਲ ਕੋਈ ਗੱਲ ਨਹੀਂ ਕਰ ਸਕਦੇ। ਮਾਲੀ ਸਾਹਿਬ ਤੁਸੀਂ ਤਾਂ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਗਲਤ ਸਾਬਤ ਕਰਤਾ, ਉਹਨਾਂ ਦੀ ਬਣਾਈ ਕਮੇਟੀ ਨੂੰ ਵੀ ਗਲਤ ਸਾਬਤ ਕਰਤਾ, ਤੁਸੀਂ ਇਹ ਗੱਲ ਕਹਿ ਕੇ ਕਿ ਗੁਰਨਾਮ ਸਿੰਘ ਚੜੂਨੀ ਦੀ 1% ਵੀ ਗਲਤੀ ਨਹੀਂ ਹੈਗੀ ਸਰ? ਫਿਰ ਇਹ ਜਿਹੜੇ ਬਾਕੀ ਲੋਕ ਆ ਜਿਹਨਾਂ ਨੇ ਕਮੇਟੀ ਬਣਾਈ ਆ, ਜਿਹੜੇ ਸਪਸ਼ਟੀਕਰਨ ਮੰਗ ਰਹੇ ਆ, ਇਹ ਗਲਤ ਹੈ? ਫਿਰ ਦੇਖੋ ਜੀ, ਪਹਿਲੀ ਗੱਲ ਇਹ ਆ, ਸੰਯੁਕਤ ਮੋਰਚੇ ਬਾਰੇ ਗੁਰਨਾਮ ਸਿੰਘ ਚੜੂਨੀ ਨੇ ਵੀ ਕਿਹਾ ਵੀ ਉਹ ਮੇਰੇ ਤੇ ਰੋਕ ਲਾਉਣ ਵੀ ਤੂੰ ਨਹੀਂ ਜਾਣਾ ਉੱਥੇ, ਮੈਂ ਨਹੀਂ ਜਾਊ। ਉਹਨੇ ਇਹ ਵੀ ਕਹਿਤਾ ਵੀ ਚਾਹੇ ਮੈਂ ਜਾ ਸਕਦਾ ਪਰ ਆ ਜਿਹੜਾ ਰੌਲਾ ਪੈ ਗਿਆ ਮੈਂ ਸੰਸਦ ਦੇ ਵਿੱਚ ਨਹੀਂ ਜਾਊਂਗਾ, ਮੈਂ ਅੰਦੋਲਨ ਨੂੰ ਤੋੜ ਨਹੀਂ ਦੇਣਾ, ਮੈਂ ਇਹ 'ਚ ਫੁੱਟ ਨਹੀਂ ਪਾਉਣ ਦੇਣੀ। ਮੈਂ ਕਹਿੰਦਾ ਸੰਯੁਕਤ ਅੰਦੋਲਨ ਦੀ ਕਾਰਜਸ਼ੈਲੀ ਤੇ ਮੈਂ ਤੁਹਾਨੂੰ ਸਵਾਲ ਉਠਾਏ ਨੇ, ਜਿਹੜੀਆਂ ਮੀਟਿੰਗਾਂ 'ਚ ਗੱਲਾਂ ਲੀਕ ਹੁੰਦੀਆਂ ਨੇ ਕਿਉਂ ਹੁੰਦੀਆਂ ਨੇ ਜੀ? ਮੀਟਿੰਗ ਹੋ ਰਹੀ ਆ ਕੇਂਦਰੀ ਮੰਤਰੀਆਂ ਨਾਲ, ਹਰ ਇੱਕ ਬੰਦਾ ਲਾਈਵ ਹੋ ਕੇ ਦੱਸਣ ਲੱਗ ਜਾਂਦਾ ਮੀਟਿੰਗ 'ਚ ਕੀ ਹੋਇਆ, ਮੁੜ ਕੇ ਉਹਦਾ ਸਿੱਟਾ ਕੀ ਨਿਕਲਦਾ? ਸੰਯੁਕਤ ਮੋਰਚੇ ਨੂੰ ਖੁਦ ਜੇ ਵਿਰੋਧੀ ਧਿਰ ਕਿਤੇ ਹੱਥ ਪਾਉਂਦਾ ਨਾ, ਆਪਣੀ ਬਿਰਲ ਦੇਖੋ ਤੁਹਾਡੀ ਬਿਰਲ ਕੀ ਆ, ਸੰਯੁਕਤ ਮੋਰਚੇ ਨੂੰ ਉਸ ਪਾਸੇ ਧਿਆਨ ਦੇਣਾ ਚਾਹੀਦਾ। ਮੇਰਾ ਸਵਾਲ ਇਹ ਆ, ਸਿਆਸੀ ਪਾਰਟੀਆਂ ਨੂੰ ਇਹ ਕਹਿਣਾ ਕਿ ਤੁਸੀਂ ਅੰਦੋਲਨ ਦੇ ਹੱਕ ਚੱਬ ਦੇ ਤੌਰ ਤੇ ਲੜੋ, ਇਹ ਕੋਈ ਗੁਨਾਹ ਨਹੀਂ, ਕੋਈ ਗਲਤ ਨਹੀਂ, ਕੋਈ ਸੰਯੁਕਤ ਮੋਰਚੇ ਦੇ ਕਿਸੇ ਏਜੰਡੇ ਦੀ ਉਲੰਘਣਾ ਨਹੀਂ। ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ। ਅਰਜੀ ਗੁਦਾਰਾ ਹਰ ਤੋਂ ਇਹ ਸਵਾਲ ਹੋਵੇਗਾ, ਲੀਕੇਜ ਹੋ ਰਹੀ ਹੈ, ਕੋਈ ਲੀਕੇਜ ਕਰਵਾਈ ਜਾ ਰਹੀ ਹੈ, ਇਹ ਸਵਾਲ ਖੜਾ ਕੀਤਾ ਮਿਸਟਰ ਮਾਲੀ ਨੇ। ਪਰ
सवाल यह हैगा कि मैं पहला भी यह सवाल खड़ा किया किसानों ने आई टी सैल बनाया जी ट्रोल आर्मी है उनका मुकाबला करने के लिए कि वो आई टी सैल उस तरीके काम कर पा रहा जिहड़ा मकसद लैके तुरे सके किसान जथेबंधियां जिहड़ा संयुक्त किसान मोर्चा कि उस मकसद के नाल काम कर पा रहा ये सारे सवाल वापस आके फिर पूछूंगा। किसान अंदोलन बैकफुट चाहिए सियासत नहीं कड़ा चक्कर पूरा अरजीत गुदारा जी बहुत संखेप में तुहाडा जवाब चाहिए जिहड़ा सवाल मिस्टर माली ने खड़ा किया संयुक्त किसान मोर्चे नूं मुड़ सोचने जरूरत है। सर इस सवाल यह भी है कि जिहड़ा किसानां दा आई टी सैल है वो तुहानूं लगता कि उस तरीके नाल काम कर पा रहा जिस तरीके नाल काम करना चाहिए सर आई टी सैल किवें काम करना चाहिए मैं तो कोई आई टी सैल का एक्सपर्ट नहीं गा पर मैं इन्ना पता जरूर लग रहा है कि जो इन्होंने फेसबुक पेज से ट्विटर ने इस तरह यूट्यूब चैनल जो उन्होंने बनाए ने वो लगातार जी उन्होंने ऑफिशियल गल है जी उन्होंने जी लीडरशिप है वो गल है वो लोगों तक लैके जा रहे हैं हूँ जिन्ना क्राइसिस है ये वो महत्वपूर्ण गल हो जाती है कि जी उ आ रही है गल वो ऑफिशियल है या लीडरशिप की गल है वो इस तरह की गलबात नहीं कर रहे कि किसी तो जाके मुँह के अगे लाता दूजा से पूछ लिया वो ये नहीं कर रहे। दूजी गल जिहड़ी किसान लीडरशिप की गल जे गल करिए कि भी वो लीकेज हो रही है मैं इस गल दे नाल सहमत नहीं गा क्योंकि कल मैं प्रेस कॉन्फ्रेंस भी सुनी मैं सारे दिन जिन्हें वीडियो वेखे घटो घट मैनू कि कोई भी पदाधिकारी कितने भी कहता हुआ नजर नहीं आया हुण सूत्र जिहड़े ने आपां वेखदे आ जिहड़ी इस तरह मीडिया काम कर रहा है जिथे कोई गल का आधार नहीं आता उत्थे भी जे सूत्र ला दिओ तो सूत्र बन जाता है ये जे वो गल अल्टीमेटली सच यह होंगी है कि किसी ने कही तो गल है जे कह रहे विचों लीक हो रही है तो गलत गल है लीकेज नहीं होनी चाहिए। संयुक्त किसान मोर्चे ने आपस दे विच गलबात की गलबात कल मीटिंग हुई जिहदे विच पंजाब दी जथेबंदियां ते बाकी संयुक्त मोर्चे दे पंजाब तो बाहर दे संगठन दे लोग सीगे उन्हां ने गलबात करन तो बाद जिन्ना फैसला कीता उह प्रेस कॉन्फ्रेंस दे विच दस्सिया उस तो बाद कई सवाल 5-6 सवाल लगातार उन्हां नूं कीते गए उहदे बारे उन्हां ने कुछ नहीं किया जिहड़ा जवाब सी उत्थे ही दित्ता। इस तों अलावा जिहड़ी अज सवेरे गल चल पई जिहड़ी इक हफ्ते तों बाद उहदा खंडन भी आ गया ते फिर नवीआं गल्लां चल पईआं मैनूं नहीं पता उह कित्थों हो रहीआं ने पर इह जे लीकेज होंदी है ते गलत है पर लीडरशिप जिहड़ी है मैनूं लगदा हले बहुत संभल के बहुत एके नाल चल रही है। सिर्फ मैं नहीं कह रहा कि गुरनाम सिंह चडूनी दे भी बयान ने उन्होंने दो दिन पहला कहा सी साडे बहुत सारे मतभेद ने पर असीं मिलके चल रहे हैं और लोगों का दबाव भी है वक्त की जरूरत भी है अंदोलन की जरूरत भी है यही सच गल है मेरे हिसाब से बहुत संभल के बहुत सचेत होके बहुत ही सिर जोड़ के चल रहे हैं। ठीक है बलीवाल जी सर सवाल यह है कि तुहानूं लगता है कि किसान जथेबंदियों इस अंदोलन विचों कोई सियासी पार्टी निकलूगी जां सियासत इस अंदोलन हाईजैक कर लूगी। बलीवाल जी दो सवाल है। देखो गल यह है सियासत तो इस विच चलती हो पई है अज राजेवाल साहब ने बी एस मान जिहड़े भुपिंदर सिंह मान की कमेटी सी उहनूं आपदे ग्रुप दे विच शामिल कराया जदों कि अंदोलन चलता है तां संयुक्त मोर्चे दे विच शामिल हुंदे दा वधिया गल हुंदी सो राजनीति तां किते ना किते आपदे आप नूं स्ट्रोंग करन दी चलन लग गई है। सर राजनीति है किसान किसान जथेबंदी जिहड़ी उह किनारा कर चुकी है भुपिंदर सिंह मान तों उस नूं शामिल करना सर राजनीति है तुहाडियां वोटां चली गईआं सर राजेवाल जी कोले चडूनी साहब नूं लैके जिहड़े इंटरनल कमेंट्स ने मैं उस चीज ते नहीं जा रहा मैं बार बार जो तुसीं मेरे मुंह सुनना चाहुंदे हो मैं बोलूंगा नहीं इन्हां दी आपसी राजनीति अगे भेट चढ़ता जा रहा किसान अंदोलन तो मैं फिर कह रहा कि यह जन अंदोलन है इन्हों का अंदोलन नहीं है लोग ਸ਼ੰਭੂ ਬੈਰੀਅਰ ਦੇ ਮੋਰਚੇ ਵੀ ਪੜਤੇ ਤੇ ਬਾਕੀ ਜਾਣੇ ਦਾ ਕਹਿੰਦੇ ਸੀ ਅਸੀਂ ਸ਼ੰਭੂ ਬੈਰੀਅਰ ਹੀ ਬਹਿ ਜਾਣਾ ਸੋ ਮੈਂ ਉਹਨਾਂ ਗੱਲਾਂ ਤੇ ਨਹੀਂ ਆਉਂਦਾ ਇਹਨਾਂ ਦੀ ਆਪਸੀ ਰਾਜ ਯਾਨੀ ਕਿ ਚਡੂਨੀ ਸਾਹਿਬ ਇੱਕ ਮਿੰਟ ਬਲੀਵਾਲ ਜੀ ਬਲੀਵਾਲ ਜੀ ਨੂੰ ਅੱਗੇ ਲੈ ਕੇ ਜਾਣਾ ਬਲੀਵਾਲ ਜੀ ਚਡੂਨੀ ਸਾਹਿਬ ਕਾਂਗਰਸ ਦੀ ਨਜ਼ਰ ਵਿੱਚ ਹੀਰੋ ਨੇ ਮੈਂ ਇੱਕ ਗੱਲ ਕਹਿ ਰਿਹਾ ਕਿ ਇਸ ਵੇਲੇ ਕਾਂਗਰਸ ਪਾਰਟੀ ਇਸ ਚੀਜ਼ ਦੇ ਉੱਪਰ ਰਾਜਨੀਤੀ ਨਹੀਂ ਕਰਦੀ ਪਈ ਇੱਕ ਕਿਸਾਨ ਹੋਣ ਦੇ ਨਾਤੇ ਸਰ ਤੁਸੀਂ ਬਾਕੀ ਜਥੇਬੰਦੀਆਂ ਦਾ ਜ਼ਿਕਰ ਹੀ ਨਹੀਂ ਕਰਦੇ ਪਏ ਤੁਸੀਂ ਨਾਮ ਹੀ ਮਿਸਟਰ ਚਡੂਨੀ ਦਾ ਲੈ ਰਹੇ ਹੋ ਸਰ ਸਰ ਮਿਸਟਰ ਚਡੂਨੀ ਦਾ ਇਕੱਲਿਆਂ ਦਾ ਨਾਮ ਕਿਉਂ ਲੈ ਰਹੇ ਹੋ ਤੁਸੀਂ ਬਾਕੀ ਜਥੇਬੰਦੀਆਂ ਨੇ ਕੁਝ ਨਹੀਂ ਕੀਤਾ ਸਰ ਜਿਹੜੇ ਨਾਲ ਯੂਥ ਨਾਲ ਗਿਆ ਉਹਨਾਂ ਨੇ ਕੁਝ ਨਹੀਂ ਕੀਤਾ ਸਰ ਮੈਂ ਇੱਕ ਬੇਨਤੀ ਕੀਤੀ ਹੈ ਮੈਂ ਪਹਿਲਾਂ ਇਹ ਗੱਲ ਕੀਤੀ ਹੈ ਜਨ ਅੰਦੋਲਨ ਹੈ ਕਿਸੇ ਲੀਡਰ ਦਾ ਅੰਦੋਲਨ ਨਹੀਂ ਹੈਗਾ ਹਾਂ ਮੈਂ ਪਹਿਲਾਂ ਇਹ ਗੱਲ ਆਖੀ ਹੈ
ਚੜੂਨੀ ਸਾਹਿਬ ਨਾ ਹੁੰਦੇ ਤਾਂ ਫਿਰ ਇੱਥੇ ਬੈਠੇ ਰਹਿੰਦੀਆਂ ਬਾਕੀ ਜਥੇਬੰਦੀਆਂ, ਤੁਸੀਂ ਨਾਲੇ ਵੀ ਕਹਿ ਰਹੇ ਹੋ। ਨਹੀਂ ਗੱਲ ਇਹ ਹੈ, ਗੱਲ ਇਹ ਹੈ ਕਿ ਇਹ ਚੀਜ਼ ਦਿਖੀ ਹੈ ਨਾ, ਜੋ ਸੱਚ ਹੈ ਉਹਨੂੰ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ। ਚਲੋ ਠੀਕ ਠੀਕ, ਤੁਸੀਂ ਦੇਖਿਆ ਬਾਕੀ ਦੁਨੀਆਂ ਨੇ ਵੀ ਦੇਖਿਆ। ਚਲੋ ਸੱਚ ਇਹ ਵੀ ਹੈ ਸਰ, ਚੜੂਨੀ ਸਾਹਿਬ ਵੀ ਇਕੱਲੇ ਕਿਉਂ ਗਏ ਮੀਟਿੰਗਾਂ ਕਰਨ, ਬਾਕੀ ਜਥੇਬੰਦੀ ਦਾ ਕੋਈ ਨੁਮਾਇੰਦਾ ਕਿਉਂ ਨਹੀਂ ਗਿਆ? ਹਾਂਜੀ ਨੈਣੇਵਾਲ ਜੀ, ਨੈਣੇਵਾਲ ਜੀ ਇੱਕ ਆਖਰੀ ਕਮੈਂਟ ਤੁਹਾਡਾ ਚਾਹੀਦਾ। ਨੈਣੇਵਾਲ ਜੀ ਤੁਸੀਂ ਸਰ ਵਾਰ ਵਾਰ ਕਿਸਾਨਾਂ ਨੂੰ ਜਿੱਦੀ ਕਹੀ ਜਾਂਦੇ ਹੋ ਸਰ, ਕਿਸਾਨ ਜਿੱਦੀ ਹੈ ਸਰ? ਨੈਣੇਵਾਲ ਜੀ ਪਹਿਲਾਂ ਤੁਸੀਂ ਇਹਨਾਂ ਨੂੰ ਵਿਚੋਲਾ ਕਹਿੰਦੇ ਸੀਗੇ, ਕਦੇ ਕੁਛ ਕਹਿੰਦੇ, ਹੁਣ ਤੁਸੀਂ ਜਿੱਦੀ ਕਹਿਣ ਲੱਗ ਪਏ ਇਹਨਾਂ ਨੂੰ? ਅਸੀਂ ਕਿਸਾਨਾਂ ਨੂੰ ਜਿੱਦੀ ਨਹੀਂ ਕਹਿੰਦੇ, ਜਿਹੜੇ ਰਾਜਨੀਤਿਕ ਦਲ ਵਿੱਚ ਪੜ ਕੇ ਇਹਨਾਂ ਦੇ, ਉਹ ਇਹਨਾਂ ਨੂੰ ਫੈਸਲਾ ਕਰਨ ਤੋਂ ਰੋਕ ਰਹੇ ਆ। ਕੌਣ ਰੋਕ ਰਿਹਾ ਨੈਣੇਵਾਲ ਜੀ, ਕੌਣ ਰੋਕ ਰਿਹਾ? ਨਾਮ ਲਓ ਸਰ, ਨੈਣੇਵਾਲ ਜੀ ਨਾਮ ਲਓ ਸਰ। ਅਸੀਂ ਪਹਿਲਾਂ ਤੋਂ ਹੀ ਕਹਿ ਰਹੇ ਹਾਂ ਵੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਇਹਦੇ ਵਿੱਚ ਅੰਦੋਲਨ ਨੂੰ ਬੜਾ ਚੜਾ ਕੇ ਪੇਸ਼ ਕਰ ਰਹੀਆਂ, ਉਹ ਇਹਨੂੰ ਖਤਮ ਨਹੀਂ ਹੋਣ ਦੇਣਾ ਚਾਹੁੰਦੇ। ਨੈਣੇਵਾਲ ਜੀ ਸਰ ਨਾਮ ਲਓ ਸਰ, ਕਿਹੜੇ ਕਿਹੜਾ ਕਿਸਾਨ ਜਥੇਬੰਦੀ ਦਾ ਲੀਡਰ ਹੈ ਤੁਹਾਨੂੰ ਪੋਲੀਟੀਕਲ ਲੱਗਦਾ, ਤੇ ਕਿਹੜਾ ਅੰਦੋਲਨ ਖਤਮ ਨਹੀਂ ਹੋਣ ਦੇਣਾ ਚਾਹੁੰਦਾ ਸਰ? ਇਹ ਸਾਰੇ ਜਿਹੜੇ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ, ਕਾਮਰੇਡਾਂ ਦੀ ਲੀਡਰਸ਼ਿਪ ਹੈ, ਇਹ ਵਿੱਚ ਇਨਵੋਲਵ ਹੈ ਸਰ? ਕਾਮਰੇਡਾਂ ਦੀ ਲੀਡਰਸ਼ਿਪ ਨੂੰ ਸੰਵਿਧਾਨਕ ਅਧਿਕਾਰ ਨਹੀਂ ਹੈਗਾ ਸਰ ਅੰਦੋਲਨ ਵਿੱਚ ਪਾਰਟਿਸਪੇਟ ਕਰਨ ਦਾ? ਮੈਂ ਕਾਮਰੇਡ ਨਹੀਂ ਹੈਗਾ ਸਰ। ਹੱਕ ਹੈ ਪਰ ਕਿਸਾਨਾਂ ਦੇ ਨਾਂ ਤੇ ਰੋਟੀ ਨਾ ਸਿੱਕਣ, ਆਪਣੀ ਅਲੱਗ ਰਾਜਨੀਤੀ। ਸਰ ਕਿਹੜੇ ਕਾਮਰੇਡ ਹੈ ਜਿਹੜੇ ਅੰਦੋਲਨ ਦਾ ਹੱਲ ਨਹੀਂ ਹੋਣ ਦੇਣਾ ਚਾਹੁੰਦੇ? ਕਿਹੜੇ ਕਾਮਰੇਡ ਹੈ ਸਰ, ਕਿਹੜੇ ਲੀਡਰ ਹੈ ਸਰ ਕਿਸਾਨ ਜਥੇਬੰਦੀ ਦਾ? ਨਾਮ ਲਓ ਸਰ। ਦਰਸ਼ਨਪਾਲ ਜੀ ਦੇਖ ਲਓ ਤੁਸੀਂ। ਅੱਛਾ ਦਰਸ਼ਨਪਾਲ ਜੀ, ਇੱਕ ਹੋਰ ਸਰ, ਹੋਰ ਕਾਫੀ ਹੈ ਵਿੱਚ, ਮੇਰੇ ਨਾਲ ਜ਼ਿਆਦਾ ਤੁਹਾਨੂੰ ਜਾਣਕਾਰੀ ਹੈ। ਸਰ ਮੈਨੂੰ ਜੇ ਪਤਾ ਹੁੰਦਾ ਸਰ ਪੁੱਛਦਾ ਕਿਉਂ? ਸਰ ਮੈਂ ਤੁਹਾਨੂੰ ਬੁਲਾਉਣਾ ਤਾਂ ਕਿਉਂਕਿ ਮੈਨੂੰ ਪਤਾ ਕੁਛ ਨਹੀਂ। ਮਾਲੀ ਸਾਹਿਬ ਇੱਕ ਕਾਮਰੇਡ ਤੇ ਸਿੱਖ ਡਾਇਸਪੋਰਾ, ਸਿੱਖ ਜਥੇਬੰਦੀਆਂ, ਸਰ ਇਸ ਤਰੀਕੇ ਦਾ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਮਾਲੀ ਸਾਹਿਬ, ਮਾਲੀ ਸਾਹਿਬ ਇਹ ਕਿਉਂ ਸੈੱਟ ਕੀਤਾ ਜਾ ਰਿਹਾ ਸਰ? ਕਿਹੜਾ ਗੈਰ ਸੰਵਿਧਾਨਿਕ ਜਿਹੜਾ ਬੰਦਾ ਉੱਥੇ ਬੈਠਾ ਸਰ, ਜਿਹੜਾ ਇਸ ਅੰਦੋਲਨ ਦਾ ਅੰਜਾਮ ਨਹੀਂ ਹੋਣ ਦੇਣਾ ਚਾਹੁੰਦਾ, ਜਿਸ ਅੰਦੋਲਨ ਦਾ ਹੱਲ ਨਹੀਂ ਚਾਹੁੰਦਾ ਸਰ, ਕਿਹਨੂੰ ਫਾਇਦਾ ਸਰ? ਮਾਲੀ ਸਾਹਿਬ ਲਾਸਟ ਕਮੈਂਟ। ਦੇਖੋ ਜੀ ਗੱਲ ਇਹ ਆ, ਇਹ ਅੰਦੋਲਨ ਆ ਜਿਹੜਾ, ਇਹਦੇ ਖਿਲਾਫ ਵਰਤਾਂਤ ਸਿਰਜੇ ਜਾ ਰਹੇ ਨੇ। ਇਹ ਕਹਿਣਾ ਵੀ ਇਹਦਾ ਕੋਈ ਆਗੂ ਨਹੀਂ ਜੀ, ਇਹ ਤਾਂ ਲੋਕਾਂ ਦਾ ਅੰਦੋਲਨ ਆ, ਲੋਕਾਂ ਦਾ ਅੰਦੋਲਨ ਆ, ਪਰ ਲੋਕ ਜੇ ਇਹਦੇ ਵਿੱਚ ਸ਼ਾਮਿਲ ਹੋਏ ਨੇ, ਆਪ ਮੁਹਾਰੇ ਸ਼ਾਮਿਲ ਹੋਏ ਨੇ, ਜਿਹੜੀ ਲੀਡਰਸ਼ਿਪ ਅਗਵਾਈ ਕਰ ਰਹੀ ਆ ਉਹ ਤੇ ਉਹਨਾਂ ਨੂੰ ਵਿਸ਼ਵਾਸ ਆ, ਭਰੋਸਾ। ਹੁਣ ਇਹ ਇਹ ਵਰਤਾਂਤ ਜਿਹੜਾ ਸਿਰਜਿਆ ਜਾ ਰਿਹਾ, ਇਹ ਕਿਸੇ ਲੀਡਰ ਦੀ ਦੇਣ ਨਹੀਂ ਜੀ, ਇਹਦਾ ਮਤਲਬ ਇਹ ਆ ਵੀ ਇਸ ਘੋਲ ਦੀ ਜਿਹੜੀ ਸੇਧ ਆ, ਸਿਆਸਤ ਆ, ਉਹਨੂੰ ਨਕਾਰਨਾ। ਇਹ ਤਾਂ ਸੱਚੇ ਪਾਤਸ਼ਾਹ ਦਾ ਨੇ ਕਲਾ ਵਰਤੀ ਆ, ਪਰ ਆਵਾਜ਼ੇ ਖਲਕ ਆਵਾਜ਼ੇ ਖੁਦਾ ਹੁੰਦੀ ਆ। ਇਹ ਆਵਾਜ਼ੇ ਖਲਕ ਆ ਜਿਹਨੂੰ ਪ੍ਰਵਾਨ ਕਰਨਾ ਚਾਹੀਦਾ, ਜਿਹੜੀ ਆਵਾਜ਼ੇ ਖਲਕ ਇਸ ਲੀਡਰਸ਼ਿਪ ਤੇ ਭਰੋਸਾ ਕਰਕੇ ਚੱਲ ਰਹੀ ਆ। ਇਹ ਲੀਡਰਸ਼ਿਪ ਨੂੰ ਨਕਾਰਨ ਦੀਆਂ ਗੱਲਾਂ, ਇਹ ਅੰਦੋਲਨ ਦੀ ਜਿਹੜੀ ਸਿਆਸਤ ਆ, ਡੀਸੈਂਟਰਲਾਈਜੇਸ਼ਨ ਦੀ, ਫੈਡਰਲਿਜ਼ਮ ਦੀ, ਇਹ ਉਹਨੂੰ ਨਕਾਰਨ ਦਾ ਕੁਸ਼ਚਨ ਹੈ। ਇਹ ਵਰਤਾਂਤ ਉਹਦਾ ਉਹਦਾ ਸੰਕੇਤ ਨੇ। ਠੀਕ ਠੀਕ ਹੈ, ਜੇ ਇਹਦਾ ਕੋਈ ਲੀਡਰ ਨਹੀਂ ਤੇ ਤੁਸੀਂ ਤਾਂ ਲੀਡਰ ਹੋ, ਤੁਹਾਡੇ ਪਿੱਛੇ ਕੌਣ ਲੱਗ ਜਾ ਜੀ? ਲੋਕਾਂ ਨੇ ਤੁਹਾਨੂੰ ਨਕਾਰ ਕੇ ਕੰਧਾਂ ਨਾਲ ਲਾਤਾ, ਹੁਣ ਤੁਸੀਂ ਮੰਨਣ ਨੂੰ ਤਿਆਰ ਨਹੀਂ ਵੀ ਇਹ ਲੋਕਾਂ ਦੇ ਲੀਡਰ ਨੇ, ਲੋਕ ਅੰਦੋਲਨ ਦੇ ਲੀਡਰ ਨੇ। ਠੀਕ ਹੈ ਸਰ, ਠੀਕ ਹੈ, ਲਾਸਟ ਕਮੈਂਟ ਫਟਾਫਟ ਅਰਜੀ ਗੁਜ਼ਾਰਾ। ਸਰ ਮੈਂ ਸਿਰਫ ਇੰਨੀ ਗੱਲ ਕਹਿ ਰਿਹਾ ਸੀ, ਮਾਲੀ ਸਾਹਿਬ ਨੇ ਠੀਕ ਕਿਹਾ ਕਿ ਅਚਾਨਕ ਇਹ ਕਹਿ ਦੇਣਾ ਕਿ ਲੀਡਰਸ਼ਿਪ ਦਾ ਕੋਈ ਰੋਲ ਨਹੀਂ, ਲੀਡਰਸ਼ਿਪ ਕਿਤੇ ਹੁੰਦੀ ਨਹੀਂ, ਤੇ ਮੈਨੂੰ ਬਲਾ ਇੱਕੋ ਹੀ ਗੱਲ ਮੈਂ ਕਹਿਣਾ ਚਾਹਨਾ ਕਿ ਸਮਾਜ, ਜਨਤਾ, ਲੋਕ ਜਿਹੜੇ ਇਸ ਅੰਦੋਲਨ ਦੇ ਨਾਲ ਖੜੇ ਨੇ, ਜਿਹੜੇ ਕਿਸਾਨਾਂ ਦੇ ਹਿੱਤ ਵਿੱਚ ਖੜੇ ਨੇ, ਹਿੱਤ ਦੀ ਗੱਲ ਕਰ ਰਹੇ ਨੇ, ਉਹ ਬਿਲਕੁਲ ਵੇਖ ਰਹੇ ਨੇ ਕਿ ਕੌਣ ਕੌਣ ਨੇ ਜਿਹੜਾ ਇਸ ਅੰਦੋਲਨ ਦੀ ਲੀਡਰਸ਼ਿਪ ਕਰਨ ਵਾਲਿਆਂ ਨੂੰ, ਇਹ ਅੰਦੋਲਨ ਨੂੰ ਲੀਡਰਲੈਸ ਕਰਨਾ ਚਾਹੁੰਦੇ ਨੇ। ਇਸ ਪੁਆਇੰਟ ਤੇ ਜਾ ਕੇ ਸਾਡੇ ਦੋਵੇਂ ਸਾਥੀਆਂ ਦੀ ਗੱਲ, ਜਿਹੜੇ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਤੋਂ ਨੇ, ਉਹਨਾਂ ਦੀ ਗੱਲ ਦੇ ਵਿੱਚ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੀ ਗੱਲ ਨਜ਼ਰ ਆਉਂਦੀ ਹੈ, ਤੇ ਉਹਦਾ ਸੂਤਰ ਜਿਹੜਾ ਉਹ ਮਾਲੀ ਸਾਹਿਬ ਦੀ ਗੱਲ ਦੇ ਵਿੱਚ ਨਿਕਲਦਾ ਕਿ ਜਦੋਂ ਲੀਡਰਸ਼ਿਪ ਰਾਜਨੀਤਿਕ ਪਾਰਟੀਆਂ ਨੂੰ ਲੱਗਦਾ ਹੈ ਕਿ ਹੁਣ ਇਹ ਲੀਡਰਸ਼ਿਪ ਪਾਸੇ ਕਿਤੇ ਸਥਾਪਿਤ ਹੋ ਰਹੀ ਹੈ, ਜਾਂ ਲੋਕ ਕਿਤੇ ਹੋਰ ਪਾਸੇ ਧਿਆਨ ਦੇ ਰਹੇ ਨੇ ਤੇ ਪੋਲੀਟੀਕਲ ਪਾਰਟੀਆਂ ਨੂੰ ਕੁਐਸਚਨ ਕਰਨ ਲੱਗ ਪਏ ਨੇ, ਉਦੋਂ ਉਹਨਾਂ ਨੂੰ ਕਿਤੇ ਖਲਬਲਾਹਟ ਹੋ ਰਹੀ ਹੈ, ਉਹ ਦਿਸ ਰਹੀ ਹੈ। ਇਸ ਕਰਕੇ ਲੋਕ ਸਚੇਤ ਹੋ ਕੇ ਵੇਖ ਰਹੇ ਨੇ ਕਿ ਪੋਲੀਟੀਕਲ ਪਾਰਟੀਆਂ ਦੀ ਇਹਨਾਂ ਮੁਹਾਵਰਿਆਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਜਿਹੜੇ ਕਦੇ ਕਹਿੰਦੇ ਨੇ ਅਸੀਂ ਨਾਲ ਹੈਗੇ, ਪਰ ਉਹ ਗੱਲ ਜਿਹੜੀ ਕਰਦੇ ਨੇ
ਉਹ ਅਲਟੀਮੇਟਲੀ ਸਾਰੇ ਅੰਦੋਲਨ ਨੂੰ ਕਮਜ਼ੋਰ ਹੀ ਕਰ ਰਹੀ ਹੁੰਦੀ ਹੈ। ਇਹ ਵੇਖ ਕੇ ਉਹਨਾਂ ਨੂੰ ਗੱਲ ਕਰਨੀ ਚਾਹੀਦੀ, ਨਹੀਂ ਤਾਂ ਲੋਕ ਉਹਨਾਂ ਨੂੰ ਬਹੁਤ ਗੌਰ ਨਾਲ ਵੇਖ ਰਹੇ ਨੇ। ਠੀਕ ਹੈ, ਬਹੁਤ ਧੰਨਵਾਦ ਅਰਜੀ ਗੁਜ਼ਾਰਾ ਤੁਹਾਡਾ, ਬਲੀਵਾਲ ਜੀ ਤੁਹਾਡਾ ਬਹੁਤ ਧੰਨਵਾਦ, ਨੈਣੇਵਾਲ ਜੀ ਤੁਹਾਡਾ ਬਹੁਤ ਧੰਨਵਾਦ, ਮਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ। ਅਸੀਂ ਸਾਰੇ ਸਵਾਲ ਇਹਨਾਂ ਪੈਨਲਿਸਟ ਨੂੰ ਕਰਕੇ ਦੇਖ ਲਿਆ, ਉਸ ਦੇ ਵਿੱਚੋਂ ਇੱਕ ਸਵਾਲ ਬਾਹਰ ਨਿਕਲ ਕੇ ਆਇਆ, ਲੀਡਰ ਸਵਾਲ ਲੀਡਰਸ਼ਿਪ 'ਤੇ ਹੈ, ਸਿਆਸੀ ਲੀਡਰਸ਼ਿਪ 'ਤੇ, ਕਿਸਾਨ ਲੀਡਰਸ਼ਿਪ 'ਤੇ। ਹੁਣ ਸਾਰੇ ਹੀ ਲੀਡਰਸ਼ਿਪ ਨੂੰ ਸੋਚਣਾ ਪਵੇਗਾ ਕਿ ਅਸੀਂ ਲੋਕਾਂ ਨੂੰ ਨਾਲ ਲੈ ਕੇ ਕਿਵੇਂ ਚੱਲਣਾ। ਕਿਸਾਨ ਲੀਡਰਸ਼ਿਪ ਨੂੰ ਸੋਚਣਾ ਪਵੇਗਾ ਕਿ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਆ ਉਸ ਦੇ ਨਾਲ ਕਿਵੇਂ ਰਹਿਣਾ ਅਤੇ ਇੱਕਜੁੱਟਤਾ ਜਿਹੜੀ ਉਹ ਕਿਵੇਂ ਦਿਖਾਉਣੀ ਹੈ। ਜਿਹੜੀ ਸਿਆਸੀ ਲੀਡਰਸ਼ਿਪ ਹੈ ਉਸ ਨੂੰ ਵੀ ਸੋਚਣਾ ਪਵੇਗਾ ਕਿ ਹੁਣ ਇਹਨਾਂ ਕਿਸਾਨਾਂ ਦੇ ਅੱਗੇ ਉਹ ਆਪਦਾ ਜਿਹੜਾ ਪਲੇਟਫਾਰਮ ਹੈ, ਆਪਦਾ ਜਿਹੜਾ ਉਹਨਾਂ ਦਾ ਰਾਹ ਹੈਗਾ ਉਹ ਕਿਵੇਂ ਤਿਆਰ ਕਰਨਾ ਹੈਗਾ। ਸਾਡਾ ਸਵਾਲ ਇੱਕੋ ਸੀ, ਕਿਹੜੇ ਘੇਰੇ 'ਚ ਫਸ ਰਹੇ ਨੇ ਕਿਸਾਨ? ਕਿਸਾਨ ਉਸ ਘੇਰੇ 'ਚ ਫਸੇ ਹੋਏ ਆ ਜਿਸ ਘੇਰੇ ਵਿੱਚ ਸਿਆਸਤ ਉਹਨਾਂ ਫਸਾਉਣਾ ਚਾਹੁੰਦੀ ਹੈ। ਹੁਣ ਇਹ ਕਿਸਾਨ ਜਥੇਬੰਦੀਆਂ ਨੇ ਸੋਚਣਾ ਇਸ ਘੇਰੇ 'ਚੋਂ ਨਿਕਲਣਾ ਜਾਂ ਇਸ ਘੇਰੇ ਵਿੱਚ ਟਿਕਣਾ। ਬਹੁਤ ਧੰਨਵਾਦ।